सतनाम श्री वाहगुरु साहिब जी, श्री नानक अंगद गुरु अमरदास पद बंद, रामदास अर्जन गुरु बासरी हर गोबिंद, हरि राय हर कृष्ण गुरु तेग बहादुर, दसवें गोबिंद सिंह गुरु नामो चरण अरविंद, जिस मह अमृत ज्ञान है माणक भगत वैराग, श्री गुरु ग्रंथ साहिब उदद बंदों कर अनुराग, श्री गुरु शब्द कमाए जिन जीते पंच विकार, तिन संतन को बंदना सिर चरणन पर धार, एक अंकारा सतगुरु ते प्रसाद, वाहे गुरु जी की फतेह विघ्न विनाशन, एकंकारा सतगुरु ते प्रसाद सच होए, वाहे गुरु जी की फतेह विघ्न विनाशन सोए। सतनाम श्री वाहिगुरु जी, दोहरा तव सतगुर श्री जाने हो, जह कपूरे की करतूत, जालन वाल विराड छड, तुर सब पुजे मजबूत, तव सतगुर श्री जाने हो। वाहे गुरु जी का खालसा, वाहे गुरु जी की फतेह। परम सम्मान योग सत्कार योग चवर शतर तख्त दे मालक, प्रगट गुरां की देह प्रतख हर तन तन, सतगुरु श्री गुरु ग्रंथ साहिब महाराज जी दी परम पवित्र सत संगत हजूरी दे अंदर, नामे पातशाह धर्म रखियक शहीद सतगुरु श्री गुरु तेग बहादुर साहिब महाराज जी दे महान पावन पवित्र भजन बंदगी तप अस्थान गुरुद्वारा श्री भोला साहिब जी पातशाही नौवें विखे, जिथे सतगुरु साहिब जी ने 26 साल 9 महीने 13 दिन परमेश्वर की भजन बंदगी दे विच समा बतीत किया। ऐसे महान अस्थाना की यात्रा करदिया होया पिछले पैर के समय के सजे हुए दीवाना च हाजरियां भर के महाराज जी के सतगुरां के दर्शन दीदारे करके लाहा प्राप्त कर रहे गुरु प्यारी खालसा साध संगत जी, सतगुरु साहिब जी की बख्शिश हुई है जो नेता प्रति की न्याई गुरु इतिहास की कथा दे विच सुन सुनाण की आप हाजरी भर रहे हैं। चल रही लड़ीवार कथा श्री गुरु पंथ प्रकाश जी दे अंदर कल प्रसंग सरवण किया है कि सतगुरु साहिब जी गुरु कलगीधर साहिब जिथे हुण मुक्तसर साहिब है खदराणी दी ढाब उदों कहिंदे सन इत्थे पहुँचे ने, 52,000 फौजां सरहंद तों अते कसूर तों सांझी मुहिम दे रूप दे विच चढ़ के आईआं। भाई महा सिंह आदि गुरु के सूरमियां दे अगवाई दे विच माझे दे 40 सिंघां ने शहादतां प्राप्त कीतियां। सारा दिन लड़दे रहे, पिछले जे पैर जा के सिंह शहीद होए, तुरकां दीआं फौजां प्यास दे कारण पछाण नस गईआं। सतगुरु साहिब जी
टिब्बी साहब वाले स्थान तो उतर के शहीद सिंघां दे कोल आए। कले कले सिंह दा रुमाल दे नाल बस्तर दे नाल मुख पूंझ दे साफ करदे ने, वार बख्शदे ने। जिन्नियां करमां कोई अगे वधिया है उन्हों उन्ने हजार दी जगीर बख्शदे हन। भाई महा सिंह जी दे कोल आए, सहक रहे सी, जल छकाया नेत्रां दे विच। महाराज जी ने जल पाया, मुख दे विच जल चवाया, दर्शन किए। साहबां ने कहा, बेटा महा सिंह असी बड़े खुश है, जो मंगना चाहे मंग लै, जीवन दान चाहिए वह भी दे दिने, राजभाग चाहिए राजभाग मंग ला। हाथ जोड़ के कहन लगे, महाराज प्रसन्न होए हो, जेड़े सिख कोई आम रहन वाले श्री आनंदपुर साहब दे विच उन्होंने जो कागज तुहानू लिख के देता सी वो बदावे का कागज महाराज जी पाड़ दिओ। साहब प्रसन्न होए, सतगुरां ने अपने खजाने कमर कसे दे विचों कढ़िया बदावे का कागज, जिस स्थान ते मुक्तसर साहब है इत्थे पाड़ के हवा दे विच लहरा दिता। सिंघां दे सस्कार आप हथीं कीते ने, वर दिता है भी ये मुक्ति का सरोवर है, इत्थे जिहड़ा भी आके जप साहब का पाठ करेगा, इशनान करेगा, उहदी चरासी कट्टी जाएगी। मुक्तियां दी उपाधि महाराज जी ने बख्शी है। माई भाग कौर उहदी भी सेवा संभाल कीती, फट लगे सन परे झाड़ां दे विचों लभे सिंघां नूं, वह फिर सतगुरां दे नाल ही दल दे विच रहण लग पए। ये मुक्तसर साहब की धरती से जो जंग होया ये कथा आपां कल सुनी है। ये तो अगे हुण महाराज सतगुरु जी जिवें दमदमा साहब विखे निवास रखते ने, इतों दखण नूं जाणगे। भाई रतन सिंह जी पंगो टूक मात्र भाव संखेप रूप दे विच साहबां दा इतिहास कह रहे ने। आप सरवण करन दे लई हाजरी भरीए, एकाग्रता बख्शो, अपनी कल्याण वास्ते सरबत दा भला मंगदिआं होइआं सारी संगत आखो सतनाम श्री वाहिगुरु साहिब जी, सतनाम श्री वाहिगुरु साहिब जी, सतनाम श्री वाहिगुरु साहिब जी। दोहरा साओ सतगुर श्री जाने हो, जय कपूरी की करतूत। जो जंग युद्ध की समाप्ति हुई, 40 सिंघां ने शहीदियां पा लियां, महाराज साहब ने टुट्टी भी गंढ लई, दे नाल कहिंदे धन है सखी जिन्हां ने पराए स्वार्थ दे लई पारे उपकार दे लई साडे कोलों वचन मंगिया है भी दूजे सिखां दा भला हो जाए, जिन्हां कोई गलती कीती उन्हां दी टुट्टी गंढी जाए, भी वेखो आप कुरबानियां करके ते उन्हां दे भला करके ने। फिर पातशाह ने इत्थे जाण लिया भी जिहड़ी फौज साडे तिकर पहुँची है ये सरहंद वाले जां कसूर वालेयां नूं ते राह दा भेत ने, भी ये जिहड़ा कपूरा है ना चौधरी ये कपूरे कतूरे दी करतूत है, ये फौजा नूं राह दस के साडे तां यही लै के आया है। इदां सतगुरु साहिब जी नूं पता लग गया। फिर मुक्तसर साहिब वाले थान तों मालवे दे होर नगरां दे विच हुंदिआं होइआं जालनवाल नगर विखे महाराज जी ने चरण पाए। इत्थे साहिब जी ने अनेकां नूं निहाल कीता अते फिर होर कुछ नगर आए रस्ते दे विच, जिवें जिथे बराड़ा ने महाराज जी दे कोल तनखाहां भी मंग लईआं सन, जां जिहनूं नांगे दी सरां कहिंदे सन, इत्थे भी कलगीधर महाराज जी ने चरण पाए ने। एक ऐसा स्थान है जिथे गुरु अंगद देव महाराज जी का आगमन होया, इत्थे गुरु नानक देव महाराज जी दे भी चरण पए ने, ते उस नगर दे विच गुरु कलगीधर साहब जी के भी चरण पए ने जिथे गुरु अंगद देव महाराज जी प्रगट होए ने। इन्हां नगरां तों हुंदिआं होया महाराज साहब जी छत्तियाणे
इस तो नेड़े जिथे तलवंडी साबो है ये हद के उत्ते पहुँचे बराड़ जिहड़े सी तनखाह लईआं गुरु साहब जी ने इन्हां नूं तनखाह वंड दित्तीआं ते बहुते बराड़ फिर महाराज दे कोलों नौकरी छड के पछां हट गए। महाराज ने आप ही तोर दिते ते सतगुरु जी बड़ी चढ़दी कला दे नाल सरहंद दीआं फौजां दे दंद खट्टे करके तलवंडी साबो पहुँचे। तलवंडी साबो गुरु कलगी धर महाराज जी घोड़ा लै के सिंघां नूं लै के पहुंच गए हन। चलदिआं होइआं महाराज जी तलवंडी जा के विराजमान होए ने। जिहड़े बराड़ फौज दे विच रखे सी एक एक रुपया दिंदे सी महाराज उन्हां चों बहुतिआं नूं हटा दित्ता उह पछां ही मुड़ गए ने। केवल भाई दान सिंह करके महाराज दे नाल बाकी रह गए। जिहड़ा डल्ला तलवंडी साबो दा ये चौधरी है इस इलाके दा राजा ही कह लवो इन्हें भी महाराज जी नूं बेनती कीती गुरु कलगीधर पातशाह नूं जो हमारे चल है गुरु तैसो हम गैल लग जाए। इन्हें बेनती की थी भी जे सतगुरु साहब जी आप साडे नगर दे विच चलोगे ना ते जे इत्थे आप कृपा करके अपने चरण पाओगे ते पातशाह असीं तुहाडे चरणां दी शरण फड़ लांगे तुहाडा पिछा नहीं छड्डांगे सदा तुहाडे नाल रहांगे। महाराज असीं तनखाह भी कोई नहीं लवांगे मेरे कोल जवान हैगे आ शस्त्रधारी ने जे इह बराड़ तनखाहां लैंदे रहे असीं तनखाह भी कोई नहीं लवांगे ते तुहाडी सेवा करांगे जिधर जाओगे तुहाडे नाल जावांगे। कहण लगे महाराज जी जिन्ना भी साडा बल पएगा ना जिथों तिकर साडे को सरेगा वध तों वध आप जी दी सतगुरु जी सेवा करांगे टहल करांगे। असीं अपना शरीर साडा जिहड़ा मन है मन करके तन करके सेवा च हाजिर होवांगे जो भी धन पदार्थ है सारा कुछ महाराज जी तुहाडे चरणां च हाजिर कर देंगे कोई शै कोई वस्तु लुका के नहीं रखांगे। इहदा फिर महाराज साहिब जी नूं जिहनूं डल्ले ने बेनतियां कीतियां महाराज ने साबो की तलवंडी आ के डेरा कीता है। ऐसा महाराज ने इत्थे पड़ा लाया 9 महीने 9 दिन महाराज साहब जी इस स्थान ते फिर रहे डल्ले की बेनती नूं मन के ते धन गुरु कलगीधर साहब जी जदों पड़ा ला लिया ते डल्ला आया चल के पहला तो यह कहिंदा सी भी महाराज जिहड़ी आ हवेली बनी है ना यह घर दे विच पड़ा करो। साहब कहिंदे भी साडे नाल सिंह है घोड़े है भी परिवार तो बाहर ही चंगे हैं। कहिंदा सतगुरु जे आग्या दिओ ते अपना सारा टब्बर मैं होर नगर दे विच घर हैगे ने मेरे इन्हां नूं मैं उत्थे रख दिंदा बीबियां नूं उत्थे छड्ड आउंदा ते तुसीं इत्थे आसन लाओ। कलगीधर जी कहिंदे असीं बाहर ही ठीक हाँ। फिर जिथे तख्त साहिब वाला स्थान है इत्थे इक महाराज जी ने पड़ा कीता है जिथे सतगुरु साहब जी का पलंगा सी आले दुआले दूर दूर तिकर सिंघां ने अपने घोड़े बन्ने आ तंबू लाए ने बड़ी जुगती दे नाल पड़ा कीता है भी जे कोई वैरी आवे तो महाराज साहब तिकर ना पहुँच सके। इदा महाराज इत्थे ठहर गए सतगुरां दे दर्शन करन दे लई डल्ला आया सब तो पहला ये अपना परिवार ये टब्बर काफी वड्डा परिवार सी महाराज दे को लैके आया गुरां दे शरणी पाया सतगुरु के चरणी लाया। महाराज जी दे कोल आए ने मत्था टेकिया ते सारा परिवार भाई डल्ले ने गुरु साहिब दे चरणी लाया। किसी ने एक मोहर रख के मत्था टेकिया किसी ने चांदी का रुपया महाराज साहब जी नूं मत्था टेकिया ते कोई खेस लै के आए। उन्हां समयां दे विच इही बहुत भेड़ा हुंदी सी खेस महाराज नूं हाजिर कीता। इदां डल्ले दे जिन्ने भी कोई नगर च रहण वाले
जां होर इलाके दे विच जिन्ने भी इहदे बरादरी जात भाई हन सारे लै के गुरु साहब के चरणी प्या है। कोई गऊ लै के आया महाराज साहब जी नूं देण दे लई, कोई मझ लै के आ गया, किसी ने चंगी घोड़ी जां घोड़ा हाजिर कीता कि सतगुरु साहब जी दे काम आउणगे, किसी ने दाने लै आंदे भी महाराज लंगर चलाउंदे आ, भी सिंह छकदे आ, बाहरों आई गई संगत छकदी है, बहुतियां रस्तां बस्तां वास्ते हाजिर कर दित्तियां लंगर चलाउण दे लई दाने हाजिर कर दित्ते। कोई देसी घ्यो जोड़िया सी जिन्हां माइयां ने महाराज जी दे कोल घ्यो हाजिर कीता, पातशाह आ पंजवां लो लंगर दे विच ये लेखे ला दो। कई लून ही लैके आए, उन्हां समयां दे विच लून भी कड़ा आम मिलदा सी, ये भी एक नियामत ही सी, किसी ने लून हाजिर किया सतगुरु साहब जी के कोल, जो जो सरदा है जो जो किसी का बल पैंदा गुरु साहब के लंगर दे विच भी वस्तुआं हाजिर कर रहे ने, जिन्हें बल पैंदा माया महाराज साहब नूं मत्था टेक रहे ने। डल्ले सद सब साबो लई, भाई डल्ले ने सारी तलवंडी साबो जिहड़ी सी ना, जिहड़े इहदे हुक्म दे विच लोग चलदे, चौधरी सी इलाके का राजा सी, नेड़े नेड़े दे पिंड उन्हां दे भी इहदा हुक्म चलदा, उन्हां सारयां दी मीटिंग सद लई इकट्ठे कर लए। मत कित तुरक आवै कोई धई, कहण लगा भी मता किते इदां होवे भी कोई तुरक इह जाण के भी महाराज साडे नगर दे ठहरे ने, भी किते फौजां लै के धावा करके ते तलवंडी साबो विच आ जाणा। नगारे दे चोब लागे लग जाएगी ना भी बाहरों फौजा आईया ने, ते डल्ला कहिंदा भी तुसी सारिया ने इत्थे हाजिर हो जाना है। इदां ना होवे भी जिवें कपूरा चौधरी सी ते ओ घरे ही सुता रहा, भाव भी महाराज साहब की सेवा दे विच हाजर नहीं होया, इदा ना तुसी करो। जे किते फौजां चढ़ के तुरकां दियां आ जाण, सरहंद वल्लों आ जाण, इधरों कसूर वल्लों आ जाण, जिधरों भी आउण, जदों सुनेहा मिल जाए, जदों नगारे ते चोब लग जाए, फिर सारिया ने अपने आप ही कट्ठे हो जाना है। सूबे ने चिट्ठी भी लिख के भेजी सी, कहन लगा भी तू भला चाहना है तां गुरु साहब जी नूं गिरफ्तार करा दे मेरे कोल, भी तू गुरु नूं रखिया है ते सरकार दे बागी ने, ते नहीं ते तेरा घर घाट नगर सब कुछ उजाड़ देंगे। ते भाई डल्ले ने सुनेहा भेजा सी, जिन्ना चिर साढ़े शरीर दे वे साह चलते ने उन्ना चिर तक असी महाराज साहब की सेवा करांगे, जे गुरु की सेवा वास्ते सानू अपना नगर उजाड़ना पवे, घर घाट छड़ना पवे, असी वह भी छड़ देंगे, असी जा के जंगलों के झलों के रह लवेंगे, पर अपने सतगुरु साहब की सेवा तो बेमुख नहीं होवेंगे। तो ये सुन के फिर सूबा नहीं सी इधर नूं आया, क्योंकि जंगल के इलाके के लोग होंदे बड़े तगड़े सन, जे किते साथ संगत कपूरा भी लेके भेज दिंदा ना सरहंद के सूबे नूं कि इधर ना आयो, असी महाराज के सारे नाल हाँ, तो आना उन्हें भी नहीं सी, पर कपूरा डर गया। पर डल्ला नहीं डरिया, इन्हें महाराज की सेवा वास्ते सूबे नूं भी ललकार दिता, कहिंदा पिंड उजड़ जूगा तो फिर की है, महाराज साहब की सेवा नहीं असी छड़नी। इदां कलगीधर जी की सेवा की, तो महाराज इत्थे बहुत खुश होए, सारा जंगल का इलाका जिन्हों हुण मालवा कहने आए महाराज जी दे चरणा ते आण चुकिया, गुरु कलगीधर जी दी शरण आ गया। लै लै आवै भेट सब बहु खुशियां लै लै जाए, दमदमा साहिब जिथे महाराज जी तलवंडी साबो ठहरे ने, भेटावां लै लै के बड़े प्यार दे नाल सब माई भाई गुरु साहिब दे कोल आउंदे ने, ते दसवें पातशाह को बख्शिशां लै के थापड़ा लै के खुशियां लै के नगरां नूं जांदे ने।
एक दिवस बहु संगत आई। फिर एक दिन की गल है भी दमदमे साहब दे विच बहुत दियां संगतां बाहरों इलाके दियां आईयां। उन्हें बात इम सब मिल कही। उन्हें सारिआं ने महाराज जी दे दर्शन कीते ते मिल के आपस दे विच इदां कहण लगे, सच कहत जट मुख है पाड़ी। भोरे भारे लोग सी कुछ इदां दा वचन इन्हां ने कीता, जिवें भाई रतन सिंह जी कहिंदे भी लोग सच ही कहिंदे आ ਵੀ ਜਿਹੜੇ ਜੱਟ ਜ਼ਿਮੀਂਦਾਰ ਜਾਂ ਪਿੰਡਾਂ ਦੇ ਲੋਕ ਹੁੰਦੇ ਨੇ ਨਾ, ਮਾਤੜ ਜੇ ਭੋਲੇ ਜੇ, ਇਹ ਮੂੰਹ ਪਾੜ ਹੁੰਦੇ ਆ, ਇਹਨਾਂ ਨੂੰ ਪਤਾ ਨਹੀਂ ਵੀ ਕੀ ਬੋਲਣਾ ਕੀ ਨਹੀਂ। ਭੋਲੇ ਭਾਵ ਦੇ ਵਿੱਚ ਸਿੱਧੀ ਸਿੱਧੀ ਜੀ ਗੱਲ ਕੁਝ ਇਹੋ ਜਿਹੀ ਕਹਿ ਦਿੰਦੇ ਨੇ ਜੋ ਕਹਿਣੀ ਯੋਗ ਨਹੀਂ। ਇਹਨਾਂ ਲੋਕਾਂ ਦੇ ਬਾਰੇ ਏਦਾਂ ਗੱਲ ਪ੍ਰਸਿੱਧ ਹੈ ਵੀ ਇਹ ਘਾੜਾ ਮਾਰ ਕੇ ਤੇ ਇਹਨਾਂ ਦਾ ਸੰਘ ਖੋਲਿਆ ਹੈ। ਭਾਵ ਵੀ ਫਟ ਆਏ ਜੋ ਮੂੰਹ 'ਚ ਆਇਆ ਨਾ, ਸੋਚਣਾ ਨਹੀਂ ਵੀ ਅਸੀਂ ਕਿਹੜੀ ਗੱਲ ਕਰ ਰਹੇ ਹਾਂ। ਇਹ ਸ਼ਰਧਾ ਦੇ ਸਹਿਤ ਹੈ, ਸਤਿਕਾਰ ਦੇ ਸਹਿਤ ਹੈ, ਇਹ ਕੋਈ ਗੱਲ ਕਰਨੀ ਚਾਹੀਦੀ ਜਾਂ ਨਹੀਂ ਕਰਨੀ ਚਾਹੀਦੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਆਏ ਸੀ ਨਾ ਜੰਗਲ ਦੇ ਦੇਸ਼ ਦੇ ਵਿੱਚ, ਇਹ ਲੋਕ ਮਹਾਰਾਜ ਦਾ ਬਹੁਤਾ ਸ਼ਬਦਾਂ ਦੇ ਨਾਲ ਸਤਿਕਾਰ ਨਹੀਂ ਸੀ ਕਰਨਾ ਜਾਣਦੇ। ਉਹ ਮੱਥਾ ਵੀ ਟੇਕਦੇ ਸੀ, ਸੇਵਾ ਵੀ ਕਰਦੇ, ਇਹ ਨਹੀਂ ਸੀ ਪਤਾ ਵੀ ਬੋਲਣਾ ਕਿਵੇਂ ਹੁੰਦਾ, ਵੀ ਮਹਾਂਪੁਰਖਾਂ ਨੂੰ ਸਤਿਗੁਰਾਂ ਨੂੰ ਬੋਲੀਦਾ ਕਿਵੇਂ ਆ, ਸਿੱਧਾ ਜਿਹਾ ਬੋਲ ਬੋਲਦੇ ਸਨ। ਉਹ ਭਾਈ ਰਤਨ ਸਿੰਘ ਜੀ ਨੇ ਇੱਥੇ ਜ਼ਿਕਰ ਕੀਤਾ ਵੀ ਇਸੇ ਕਰਕੇ ਪਿੰਡਾਂ ਦੇ ਜਿਹੜੇ ਲੋਕ ਨੇ ਨਾ ਸਿੱਧੇ ਪੱਧਰੇ ਜੇ, ਖਾਸ ਕਰਕੇ ਉਦੋਂ ਜੰਗਲ ਦਾ ਇਲਾਕਾ ਸੀ ਵੀ ਜਿਹੜੇ ਜੰਗਲ ਦੇ ਲੋਕ ਸਨ, ਸੱਚ ਹੀ ਕਿਸੇ ਨੇ ਕਿਹਾ ਵੀ ਇਹਨਾਂ ਦੇ ਸੰਘ ਤੇ ਕੁਹਾੜਾ ਮਾਰਿਆ ਤੇ ਇਹਨਾਂ ਦਾ ਮੂੰਹ ਪਾਟਾ ਹੋਇਆ ਏ। ਬਚਨ ਗੁਰੇ ਐਸੇ ਕਹੇ, ਇਹਨਾਂ ਨੇ ਕੀ ਕਿਹਾ ਆ ਕੇ ਵੀ ਦਮਦਮਾ ਸਾਹਿਬ ਆਏ, ਦਰਸ਼ਨ ਕੀਤੇ, ਮਹਾਰਾਜ ਨੂੰ ਮੱਥਾ ਟੇਕਿਆ, ਹੱਥ ਜੋੜੇ ਤੇ ਏਦਾਂ ਕਹਿਣ ਲੱਗੇ, ਆਪ ਘਰ ਗੁਰੇ ਆਏ ਕਿਮ ਦੁੱਖ ਰਹੇ। ਕਹਿਣ ਲੱਗੇ ਗੁਰੂ ਕਲਗੀਧਰ ਮਹਾਰਾਜ ਸਾਡੇ ਘਰੇ ਆਏ, ਸਾਡੇ ਪਿੰਡ ਆਏ ਆ, ਹੁਣ ਇਹਨਾਂ ਨੂੰ ਕੋਈ ਦੁੱਖ ਨਹੀਂ ਆਉਂਦਾ। ਸਿੱਖ ਦੀ ਭਾਵਨਾ ਇਹ ਹੁੰਦੀ ਆ ਵੀ ਅਸੀਂ ਗੁਰੂ ਮਹਾਰਾਜ ਤੁਹਾਡੀ ਸ਼ਰਨ ਆਏ ਹਾਂ ਜਾਂ ਤੁਸੀਂ ਸਾਡੇ ਇਲਾਕੇ 'ਚ ਚਰਨ ਪਾਏ ਆ, ਵੀ ਹੁਣ ਸਾਨੂੰ ਦੁੱਖ ਨਹੀਂ ਕੋਈ ਹੋਏਗਾ। ਪਰ ਇਹਨਾਂ ਨੇ ਇੱਦਾਂ ਦਾ ਵਚਨ ਬੋਲਿਆ, ਭੋਲੇ ਭਾਵ ਦੇ ਵਿੱਚ ਹੀ ਬੋਲੇ ਭਾਵੇਂ, ਪਰ ਸਿੱਧਾ ਜਿਹਾ ਵਚਨ ਜਿਹੜਾ ਨਹੀਂ ਸੀ ਕਰਨਾ ਚਾਹੀਦਾ। ਕਹਿਣ ਲੱਗੇ ਗੁਰੂ ਕਲਗੀਧਰ ਨੂੰ ਹੁਣ ਕਾਹਦੀ ਪਰਵਾਹ ਹੈ, ਸਾਡੇ ਹੁੰਦੇ ਆ ਕਹਿੰਦੇ ਕੋਈ ਦੁੱਖ ਨਹੀਂ ਹੋਊਗਾ ਮਹਾਰਾਜ ਨੂੰ। ਪਹਿਲਾਂ ਤੇ ਮੂੰਹ ਫੱਟ ਗਿਆ ਇੱਦਾਂ ਦਾ ਬੋਲ ਬੋਲਤਾ, ਫਿਰ ਦੂਜੇ ਹੀ ਪਾਲ ਹੱਥ ਜੋੜ ਕੇ ਆਪਣਾ ਦੁੱਖ ਦੱਸਣ ਲੱਗ ਪਏ। ਪਹਿਲਾਂ ਕਹਿੰਦੇ ਵੀ ਮਹਾਰਾਜ ਸਾਹਿਬ ਹੁਣ ਤੁਹਾਨੂੰ ਦੁੱਖ ਕੋਈ ਨਹੀਂ ਹੋਣਾ, ਸਾਡੇ ਪਿੰਡ ਆਏ ਜੇ, ਸਾਡੇ ਕੋਲ ਆਏ, ਸਾਡੇ ਇਲਾਕੇ 'ਚ, ਅਤੇ ਫਿਰ ਆਪਣਾ ਦੁੱਖ ਰੋਂਦਿਆਂ ਹੋਇਆ ਕਹਿੰਦੇ ਮਹਾਰਾਜ ਬੜੀ ਮਿਹਨਤ ਕਰਦੇ ਹਾਂ, ਇਹ ਜ਼ਮੀਨ ਬੜੀ ਜਿਹੜੀ ਆ ਮਾੜੀ ਆ, ਇਹਦੇ ਵਾਹੁਨੇ ਆ, ਬੜੀ ਕਮਾਈ ਕਰਦੇ ਆ, ਬਹੁਤ ਪਾਤਸ਼ਾਹ ਜੀ ਅਸੀਂ ਫਸਲਾਂ ਬੀਜਦੇ ਹਾਂ, ਬਰਕਤ ਬਣੀ ਪਰ ਬਰਕਤ ਨਹੀਂ ਰਹਿੰਦੀ, ਇਹ ਸਾਡਾ ਦੁੱਖ ਹੈ। ਹੁਣ ਆਪਣੇ ਦੁੱਖ ਦੂਰ ਕਰਨ ਦੇ ਲਈ ਬੇਨਤੀਆਂ ਕਰਦੇ ਆ। ਪਹਿਲਾਂ ਇੱਥੋਂ ਤੀਕਰ ਕਹਿ ਦਿੱਤਾ ਵੀ ਮਹਾਰਾਜ ਤੁਹਾਨੂੰ ਸਾਡੇ ਕਰਕੇ ਹੁਣ ਦੁੱਖ ਕੋਈ ਨਹੀਂ ਆ, ਅਤੇ ਪਰ ਹੁਣ ਉਲਟਾ ਕਹਿੰਦੇ ਮਹਾਰਾਜ ਅਸੀਂ ਕਮਾਈ ਬੜੀ ਕਰਦੇ ਹਾਂ, ਮਿਹਨਤ ਬੜੇ ਕਰਦੇ ਹਾਂ, ਫਸਲਾਂ ਬੀਜਦੇ ਆ, ਪਰ ਬਰਕਤ ਨਹੀਂ ਬਣਦੀ। ਜਿੰਨੀ ਬਰਕਤ ਹੋਣੀ ਚਾਹੀਦੀ ਹੈ, ਜਿਵੇਂ ਚਾਰ ਹਿੱਸੇ ਨੇ ਉਹਨਾਂ 'ਚੋਂ ਤਿੰਨ ਹਿੱਸੇ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਚਲੇ ਜਾਂਦੇ ਆ, ਸਾਨੂੰ ਇੱਕ ਹਿੱਸਾ ਫਸਲ ਦਾ ਬਚਦਾ ਏ। ਹੁਣ ਆਪ ਹੀ ਦੱਸਣ ਲੱਗ ਪਏ ਵੀ ਉਹਦਾ ਕਾਰਨ ਕੀ ਹੈ। ਕਹਿੰਦੇ ਸਤਿਗੁਰੂ ਜੀ ਜਿਹੜਾ ਬਠਿੰਡਾ ਸ਼ਹਿਰ ਹੈ ਇੱਥੇ ਨੇੜੇ ਹੀ ਹੈ ਕੁਝ ਮੀਲਾਂ 'ਤੇ, ਉਹ ਬਠਿੰਡੇ ਦੇ ਵਿੱਚ ਇੱਕ ਕਿਲ੍ਹਾ ਹੈ ਤੇ ਕਿਲ੍ਹੇ ਦੇ ਵਿੱਚ ਇੱਕ ਦੈਂਤ ਵੱਸਦਾ ਹੈ ਕਾਣਾ, ਆਏ ਜਾਏ ਉਹ ਹਮਰੀ ਸੇਵ। ਤਾਂ ਜਿੰਨੀ ਵੀ ਅਸੀਂ ਕਮਾਈ ਕਰਦੇ ਹਾਂ ਸਾਡੀ ਸਾਰੀ ਕਮਾਈ ਮਹਾਰਾਜ ਜੀ ਉਹੀ ਖਾ ਜਾਂਦਾ, ਬੜੀ ਮਿਹਨਤ ਕਰਦੇ ਹਾਂ, ਬਹੁਤ ਕਮਾਈ ਕਰਦੇ ਹਾਂ, ਪਰ ਸਾਡੀ ਕੀਤੀ ਹੋਈ ਕਮਾਈ, ਸਾਡੀ ਕੀਤੀ ਹੋਈ ਫਸਲਾਂ ਦੀ ਸੇਵਾ, ਇਹ ਸਾਰੀ ਦੈਂਤ ਖਾ ਜਾਂਦਾ ਹੈ, ਬਰਕਤ ਨਹੀਂ ਪੈਣ ਦਿੰਦਾ। ਮਹਾਰਾਜ ਜੀ ਨੇ ਭਾਈ ਡੱਲੇ ਨੂੰ ਆਪਣੇ ਕੋਲ ਸੱਦ ਲਿਆ, ਇਹਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਤੇ ਸਿੰਘ ਸਜਾ ਦਾ। ਪਹਿਲਾਂ ਇੱਕ ਦਿਨ ਬੈਠੇ ਸੀ ਤੇ ਮਹਾਰਾਜ ਨੂੰ ਕਹਿਣ ਲੱਗਾ, ਸਤਿਗੁਰੂ ਜੀ ਜੀ ਮੈਨੂੰ ਪੀੜੇ ਜਿੰਨੀ ਥਾਂ ਦੇ ਦਿਓ ਜਿੱਥੇ ਤੁਹਾਡਾ ਵਾਸਾ ਹੁੰਦਾ ਹੈ ਸੱਚਖੰਡ 'ਚ। ਸਾਹਿਬ ਕਹਿੰਦੇ ਅੰਮ੍ਰਿਤ ਛਕ ਲਾ, ਤੈਨੂੰ ਪਲੰਘੇ ਜਿੰਨਾ ਥਾਂ ਦੇ ਦਿੰਦੇ ਆ, ਖੁੱਲ੍ਹਾ ਡੁੱਲਾ ਪੀੜੇ 'ਤੇ ਕੀ ਕਰੇਗਾ। ਅਤੇ ਫਿਰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਮਹਾਰਾਜ ਨੇ ਭਾਈ ਡੱਲੇ ਤੋਂ ਡੱਲ ਸਿੰਘ ਬਣਾਇਆ, ਇਹਨੂੰ ਅੰਮ੍ਰਿਤ ਛਕਾ ਕੇ। ਅਤੇ ਫਿਰ ਸਾਹਿਬ ਕਹਿਣ ਲੱਗੇ, ਕਹਿੰਦੇ ਵੀ ਇੱਥੇ ਬਠਿੰਡੇ ਦੇ ਵਿੱਚ ਕਹਿੰਦੇ ਆ ਵੀ ਇੱਕ ਕਿਲ੍ਹਾ ਬੜਾ ਤਗੜਾ ਹੈ,
ते तू साडे नाल चल सानू बठिंडे शहर दे विच किले दे दर्शन करा नाले आ लोग तेरे इलाके दे रहंदे बेनतियां करदे आ वी साडी फसल विच बरकत नहीं पैंदी ए दैंत खराब कर दिंदा है फसल ते पातशाह कहिंदे चल फिर किले दे विचों जा के दैंत कढ दईए नाले तेरे इलाके दे लोग के जंगल देश दे लोकां नू सुखी वसाईए फिर चलो बठिंडे डेरा लाओ कुछ दिन जाके बठिंडे डेरो कियो आए कीनो दैत लखाए धन गुरु कलगीधर साहिब महाराज जी कुछ सिंघां नू नाल लैके ਉਹ ਜਿਹੜੇ ਇਲਾਕੇ ਦੇ ਉੱਧਰ ਦੇ ਲੋਕ ਸਨ ਉਹ ਇਕੱਠੇ ਹੋ ਗਏ ਭਾਈ ਡੱਲਾ ਸਿੰਘ ਮਹਾਰਾਜ ਦੇ ਨਾਲ ਚੱਲ ਪਿਆ ਅਤੇ ਬਠਿੰਡੇ ਦੇ ਵਿੱਚ ਕਿਲੇ ਤੋਂ ਬਾਹਰ ਬਾਹਰ ਆ ਕੇ ਮਹਾਰਾਜ ਨੇ ਡੇਰਾ ਕੀਤਾ ਜਦੋਂ ਡੇਰਾ ਕੀਤਾ ਅਤੇ ਜਿਹੜਾ ਦੈਂਤ ਰਹਿੰਦਾ ਸੀ ਉਹਨੂੰ ਸਾਰਾ ਕੁਝ ਪਤਾ ਲੱਗ ਗਿਆ ਵੀ ਇਹ ਮੈਨੂੰ ਕੱਢਣ ਆਏ ਨੇ ਇਹਨੇ ਫਿਰ ਆਪਣੀ ਕਲਾ ਵਿਖਾਈ ਇੱਕ ਰਾਮ ਬਲ ਵਿਖਾਇਆ ਵੀ ਡਰਾ ਕੇ ਭਜਾ ਦੂੰਗਾ ਉਸ ਵੇਲੇ ਇਹੋ ਜਿਹੀ ਕਲਾ ਵਰਤੀ ਵੀ ਵਾਪ ਰੋਲੇ ਸ਼ੁਰੂ ਹੋ ਗਏ ਬੜੀ ਹਨੇਰੀ ਆਈ ਘੱਟਾ ਮਿੱਟੀ ਧੂੜ ਬਹੁਤ ਉੱਡਿਆ ਬਹੁਤ ਦੀਨੇ ਲੋਕ ਬਦਲਾਏ ਅਤੇ ਜਿਹੜੇ ਲੋਕ ਉਸ ਵੇਲੇ ਆਏ ਸੀ ਨਾ ਮਹਾਰਾਜ ਦੇ ਨਾਲ ਮਾਲਵੇ ਦੇ ਉਹ ਬੌਂਦਲ ਗਏ ਸਾਰੇ ਹੈਰਾਨ ਪਰੇਸ਼ਾਨ ਕਰ ਦਿੱਤੇ ਐਸਾ ਦੈਂਤ ਨੇ ਆਪਣੀ ਕਲਾ ਵਿਖਾਈ ਏਦਾਂ ਦਾ ਬਲ ਵਿਖਾਇਆ ਏਦਾਂ ਧੂੜ ਮਿੱਟੀ ਉੱਡੀ ਹੈ ਏਦਾਂ ਵਾਪ ਰੋਲੇ ਜੇ ਉੱਡੇ ਇੰਨੀ ਹਨੇਰੀ ਆਈ ਹੈ ਵੀ ਉਹਦੇ ਨਾਲ ਕਿਸੇ ਦੇ ਮਾਲਵੇ ਦੇ ਜਿਹੜੇ ਆਏ ਸੀ ਲੋਕ ਉਹਨਾਂ ਨੂੰ ਤਾਪ ਚੜ੍ਹ ਗਿਆ ਕਿਸੇ ਦੇ ਸਿਰ ਨੂੰ ਬਰਲੂ ਚੜ੍ਹ ਗਿਆ ਸਿਰ ਨੂੰ ਬੁਖਾਰ ਚੜ੍ਹ ਕੇ ਦਰਦ ਹੋਣ ਲੱਗ ਪਏ ਜਿਹੜੇ ਮਹਾਰਾਜ ਜੀ ਦੇ ਸਿੰਘ ਸੀ ਨਾ ਅੰਮ੍ਰਿਤਧਾਰੀ ਦਲ ਦੇ ਵਿੱਚ ਉਹਨਾਂ 'ਤੇ ਤਾਂ ਇਸ ਦੈਂਤ ਦਾ ਕੋਈ ਜ਼ੋਰ ਨਹੀਂ ਚੱਲਿਆ ਪਰ ਜਿਹੜੇ ਉੱਧਰ ਦੇ ਲੋਕ ਸਨ ਹਜੇ ਅੰਮ੍ਰਿਤ ਨਹੀਂ ਜਿੰਨਾ ਛਕੇ ਜਿਹੜੇ ਸਿੰਘ ਨਹੀਂ ਸੀ ਸਜੇ ਜਿਹੜੇ ਬਾਣੀ ਨਹੀਂ ਸੀ ਪੜ੍ਹਦੇ ਇਹਨਾਂ ਦੈਂਤ ਦਾ ਉਹਨਾਂ 'ਤੇ ਜ਼ੋਰ ਚੱਲ ਗਿਆ ਅਤੇ ਉਹ ਸਾਰੇ ਪਰੇਸ਼ਾਨ ਕਰਤੇ ਕਿਸੇ ਨੂੰ ਤਾਪ ਚੜ੍ਹ ਗਿਆ ਇੱਕਦਮ ਕੋਈ ਸਿਰ ਫੜ ਕੇ ਬਹਿ ਗਿਆ ਮਹਾਰਾਜ ਮੇਰਾ ਸਿਰ ਪਾੜ ਚੱਲਿਆ ਏ ਤੇ ਜਿਨ੍ਹਾਂ ਦੇ ਸਿਰ ਦੇ ਵਿੱਚ ਦਰਦ ਹੋ ਰਹੀ ਬੁਖਾਰ ਚੜ੍ਹ ਗਿਆ ਤਾਂ ਬੌਂਦਲ ਗਏ ਅਤੇ ਉਹ ਫਿਰ ਆਲ ਤਾਲ ਬੋਲਣ ਲੱਗ ਪਏ ਜੋ ਮੂੰਹ ਦੇ ਵਿੱਚੋਂ ਆਉਂਦਾ ਲੋਕ ਉਹੀ ਬੋਲਣ ਲੱਗ ਪਏ ਉਹੀ ਗੱਲਾਂ ਕਰਨ ਲੱਗ ਪਏ ਜਿਵੇਂ ਝੱਲ ਹੋ ਜਾਂਦਾ ਹੈ ਨਾ ਅਣਬਣ ਜਿਹਾ ਬੋਲਦੇ ਨੇ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਪਏ ਤੇ ਇੱਦਾਂ ਕਹਿਣ ਲੱਗਾ ਓਏ ਇਸ ਥਾਂ ਤੇ ਮੈਂ ਬੜੇ ਲੰਮੇ ਸਮੇਂ ਦਾ ਰਹਿਣਾ ਤੇ ਤੁਸੀਂ ਮੈਨੂੰ ਦੁਖੀ ਕਰਨ ਵਾਸਤੇ ਆਏ ਹੋ ਤੁਸੀਂ ਮੈਨੂੰ ਤੰਗ ਕਰਨ ਵਾਸਤੇ ਆਏ ਹੋ ਇਸ ਥਾਂ ਤੇ ਮੈਂ ਅੱਜ ਦਾ ਨਹੀਂ ਬੈਠਾ ਇੱਥੇ ਬੜਾ ਲੰਮਾ ਸਮਾਂ ਹੋ ਗਿਆ ਹੈ ਆਪਣਾ ਘਰ ਬਣਾ ਕੇ ਮੈਂ ਵੱਸਦਾ ਤੇ ਤੁਸੀਂ ਮੈਨੂੰ ਕਢਾਉਣ ਵਾਸਤੇ ਆਏ ਹੋ ਸਤਿਗੁਰ ਕਹੀ ਇਹ ਸਿੱਖ ਭਏ ਹਮਾਰੇ ਉਹ ਲੋਕ ਤਾਂ ਡਰਦੇ ਕੀ ਬੋਲਣਾ ਸੀ ਦੈਨ ਦੇ ਅੱਗੇ ਕਲਗੀਧਰ ਮਹਾਰਾਜ ਜੀ ਕਹਿਣ ਲੱਗੇ ਉਹ ਦੈਨ ਤਾਂ ਇਹਨਾਂ ਵੱਲ ਹੁਣ ਬੁਰੀ ਨਿਗਾਹ ਨਾਲ ਝਾਕੀਏ ਜਿੰਨੇ ਵੀ ਮਾਲਵੇ ਦੇ ਲੋਕ ਆ ਨਾ ਇਹ ਅੱਜ ਤੋਂ ਇਹ ਸਾਡੇ ਸਿੱਖ ਬਣ ਗਏ ਨੇ ਇਹਨਾਂ ਛੋੜ ਕੇ ਤੇ ਜਾਓ ਹਾਰੇ ਇੱਥੇ ਹੁਣ ਤੇਰਾ ਜ਼ੋਰ ਨਹੀਂ ਚੱਲਣਾ ਬੜੀਆਂ ਤੂੰ ਇੱਥੇ ਮਨਮਾਨੀਆਂ ਕੀਤੀਆਂ ਫਸਲਾਂ ਉਜਾੜੀਆਂ ਹੁਣ ਇਹਨਾਂ ਨੂੰ ਛੱਡ ਕੇ ਕਿਤੇ ਹੋਰ ਟਿਕਾਣਾ ਲੱਭ ਇਹ ਬਠਿੰਡੇ ਦੇ ਵਿੱਚ ਮਾਲਵੇ ਦੀ ਧਰਤੀ ਨਹੀਂ ਤੈਨੂੰ ਰਹਿਣ ਦੇਣਾ ਦਸ਼ਮ ਪਾਤਸ਼ਾਹ ਕਹਿਣ ਲੱਗੇ ਦੈਂਤ ਨੂੰ ਵੀ ਇੱਥੋਂ ਤੂੰ ਪੱਤਰਾ ਵਾਜ ਜਾ ਨਿਕਲ ਜਾ ਹੁਣ ਸ਼ਹਿਰ ਦੇ ਵਿੱਚੋਂ ਜੇ ਤੂੰ ਸਾਡਾ ਵਚਨ ਨਾ ਮੰਨਿਆ ਤੇ ਕਹਿੰਦੇ ਤੈਨੂੰ ਭਾਰੀ ਸਜ਼ਾ ਦੇਵਾਂਗੇ ਜਿਹੜੀਆਂ ਸਾਡੀ ਸ਼ਹੀਦੀ ਫੌਜਾਂ ਨੇ ਨਾ ਜਿਹੜੇ ਸ਼ਹੀਦ ਸਿੰਘ ਆ ਸਾਡੇ ਤਾਬਿਆਦਾਰ ਤੈਨੂੰ ਸ਼ਹੀਦਾਂ ਸਿੰਘਾਂ ਦੇ ਅੱਗੇ ਸੌਂਪ ਦਿਆਂਗੇ ਫਿਰ ਬੜੇ ਕਰਨ ਵੱਟੂ ਚਾੜਨਗੇ ਤੇਰੇ ਤਾਈਂ ਤੈਨੂੰ ਖੁਆਰ ਕਰਨਗੇ ਏਦਾਂ ਮਹਾਰਾਜ ਜੀ ਨੇ ਉਹ ਦੈਂਤ ਦੇ ਤਾਈਂ ਵਚਨ ਕਰਕੇ ਤੇ ਫਿਰ ਕੈਦ ਕਰ ਲਿਆ ਆਪਣੇ ਵਸ ਕਰ ਲਿਆ ਇੱਕ ਵਾਰ ਉਹਨੂੰ ਝੰਜੋੜਿਆ ਚੰਗੀ ਤਰ੍ਹਾਂ ਪਾਤਸ਼ਾਹ ਕਹਿਣ ਲੱਗੇ ਉਹ ਤੂੰ ਕੀ ਬਾਤ ਦੀ ਮੁਰੀ ਹੈ ਜੇ ਅਸੀਂ ਇੱਕ ਫੂਕ ਮਾਰੀਏ ਨਾ ਤੇਰੇ
महाराज जी ने कहा ना भी छड़ जाए इलाका नहीं तो शहीदा के हवाले कर देंगे खत्म कर देंगे तेरा टब्बर तेरे समेत हाथ जोड़ के कह लगा महाराज जिहड़ा माखो दैंत है ना जिन्हों आनंदपुरों तुसी कढ़िया सी नवें सरूप च मैं उस दैंत का भरा हाँ गोंदवालों कढ़े सी पहला तो आके गुरु अमरदास साहब के सरूप च उतों महाराज असी भज के गए तो एक आनंदपुर नूं चला गया इधर मैं आ गया ते गरीब नवाज सतगुरु मैं उस माखे दैत दा भरा हाँ सतगुरु जी आनंदपुरों कट के कोई टिकाणा दिता सी जे मैनू भी इतो कढ़न आए तो मैनू भी कोई टिकाणा दे दिओ मैनू भी कोई थां दिओ जिथे मैं जाके रवांको भी लयो सिख बनाए महाराज जे ये तुहाडे सिख है ते मैं भी तो ही हाँ ना सतगुरु जी मेरे ते भी तरस करो करो सिख तुहाडी सेवा कर दे पातशाह मैं भी दौड़ दौड़ के सेवा करूं जो हुक्म करोगे तुहाडा हुक्म मन्निया करूं तुहाडे बचना चो नहीं बाहर जावांगा इत्थों दे कढ़न लगे हो ये भी ते पातशाह दस दिओ कि मैं जाके रहा किथे तदों इहदी गल सुन के करगी तर महाराज जी ने दैत देता ही इदां हुक्म कीता पातशाह कहिंदे गुरु मारी सरहंद है जा तू इत्थों चला जा ते उस सरहंद दे विच अपना निवास कर उजाड़ सरहंद की जड़ां पटाई आ सरहंद उजड़ जाएगी उहदियां जड़ां पट जाणगी पटियां जाणगियां ते तू जाके इस बचन दे विच योगदान दे सरहंद नूं जाके खराब कर उत्थों दियां जड़ां पुट दे जाके जो चाहे बचाई उस साथ खा जाए जिहड़ा सरहंद नूं बचाउणा चाहे उहनूं भी कहिंदे खा जी उहनूं भी ना छड्डी इदां कलगीधर महाराज दा दैंत नूं हुक्म हो गया भी तू इत्थों सरहंद चला जा ते उत्थे जाके सरहंद उजाड़ दे ते जेड़ा सरहंद नूं वसाउणा चाहे उहदा भी कहिंदे भी मलिया मेड कर दे उहनूं भी खराब कर दे मत्था टेक्यो उन तबे परयो सरहंद राहे महाराज दे अगे इहदा जोर की चलना सी भावें कला दे ने विखाई थोड़ी बहुत दैंत ने अखीर सतगुरां दे अगे मत्था टेकिया गुरु साहिब दे हुकम दे नाल इह सरहंद दे रस्ते नूं चल पिया लल्लै सिंह सतगुर कही देहु भैंसो भवानी नाए जदों दैंत निकल गया ते भाई डल्ला कहिंदा महाराज इस इलाके दे लोक इदां कहिंदे आ वी इह दैंतां नूं बली देणी चाहीदी है ਤਾਂ ਬਾਪਾ ਕੋਈ ਬਲੀ ਦੇ ਦੀਏ ਤਾਂ ਸਤਿਗੁਰੂ ਸਾਹਿਬ ਜੀ ਕਹਿਣ ਲੱਗੇ ਵੀ ਬਲੀ ਬੁਲੀ ਦੇਣ ਦੀ ਤਾਂ ਕੋਈ ਲੋੜ ਨਹੀਂ ਹੈ ਜਾਓ ਭਈ ਡੱਲਾ ਸਿੰਘ ਤਾਂ ਲਿਓ ਮੰਗਵਾਏ ਪਰ ਇਦਾਂ ਕਰੋ ਵੀ ਇੱਥੇ ਜਦੋਂ ਸਾਹਿਬ ਜੀ ਆਏ ਨਾ ਬਠਿੰਡੇ ਤੇ ਇੱਥੇ ਕਿਸੇ ਨੇ ਆ ਕੇ ਇਹ ਵੀ ਬੇਨਤੀ ਕੀਤੀ ਸੀ ਮਹਾਰਾਜ ਨੂੰ ਵੀ ਸਤਿਗੁਰੂ ਜੀ ਇਹ ਜਿੱਦਾਂ ਦੈਂਤ ਕੱਢਿਆ ਹੈ ਨਾ ਇੱਦਾਂ ਇੱਕ ਬਹੁਤ ਵੱਡਾ ਝੋਟਾ ਇਸ ਇਲਾਕੇ 'ਚ ਫਿਰਦਾ ਹੈ ਉਹਦੇ ਅੱਗੇ ਕਿਸੇ ਜ਼ਿਮੀਂਦਾਰ ਦੀ ਵਾਹ ਪੇਸ਼ ਨਹੀਂ ਜਾਂਦੀ ਜਿਹਦੇ ਫਸਲ 'ਚ ਵੜਦਾ ਉਜਾੜ ਕੇ ਮਲੀਆ ਮੇਟ ਕਰ ਦਿੰਦਾ ਹੈ ਸਾਰੀ ਉਹਤੋਂ ਵੀ ਸਤਿਗੁਰੂ ਸਾਨੂੰ ਬਚਾਓ ਮਾਰ ਖੋਰਾ ਹੈ ਜੇ ਕੋਈ ਲਾਗੇ ਜਾਏ ਤਾਂ ਉਹਨੂੰ ਜਿਉਂਦਿਆਂ ਨਹੀਂ ਛੱਡਦਾ ਤਾਂ ਪਾਤਸ਼ਾਹ ਕਹਿਣ ਲੱਗੇ ਡਲਿਆ ਫਿਰ ਇੱਦਾਂ ਕਰ ਵੀ ਬਲੀ ਬੁਲੀ ਤਾਂ ਕੋਈ ਨਹੀਂ ਹੁੰਦੇ ਜੇ ਸ਼੍ਰੀ ਸਾਹਿਬ ਦਾ ਭਗਵਤੀ ਦਾ ਜੌਹਰ ਵੇਖਣਾ ਹੈ ਤਾਂ ਜਾ ਫਿਰ ਆ ਨੇੜੇ ਹੀ ਪਿੰਡ ਹੈ ਸਿੰਘ ਘੱਲੇ ਕੁਝ ਮਹਾਰਾਜ ਜੀ ਨੇ ਉਹ ਸਿੰਘ ਗਏ ਬੰਗੇਰ ਨਗਰ ਹੈ ਉੱਥੇ ਝੋਟਾ ਸਰ ਅਸਥਾਨ ਵੀ ਕਹਿੰਦੇ ਬਣਿਆ ਹੋਇਆ ਹੈ ਬਠਿੰਡੇ ਦੇ ਨੇੜੇ ਹੀ ਉਹ ਨਗਰ ਹੈ ਸਿੰਘ ਗਏ ਮਹਾਰਾਜ ਕਹਿੰਦੇ ਵੀ ਜਾਓ ਵੀ ਇਸ ਇਲਾਕੇ ਦੇ ਵਿੱਚੋਂ ਝੋਟਾ ਲੈ ਕੇ ਆਓ ਉਹ ਪਿੰਡ ਦੇ ਲੋਕਾਂ ਨੂੰ ਜਾ ਕੇ ਪੁੱਛਿਆ ਉਹਨਾਂ ਨੇ ਮਸ਼ਕਰੀ ਕੀਤੀ ਕਹਿਣ ਲੱਗੇ ਵੀ ਉਹ ਝੋਟਾ ਜਿਹੜਾ ਖਲੋਤਾ ਹੈ ਨਾ ਉਹ ਲੈ ਜਾਓ ਅਤੇ ਜਦੋਂ ਸਿੰਘ ਆਉਣ ਗਏ ਤਾਂ ਮਗਰੋਂ ਗੱਲਾਂ ਕਰਦੇ ਵੀ ਉਹਨੇ ਤਾਂ ਕਿਸੇ ਨੂੰ ਛੱਡਿਆ ਨਹੀਂ ਜਿਹੜਾ ਨੇੜੇ ਜਾਂਦਾ ਹੈ ਵੀ ਆਪਾਂ ਤਮਾਸ਼ਾ ਵੇਖਾਂਗੇ ਗੁਰੂ ਦੇ ਸਿੰਘਾਂ ਨੂੰ ਜਿਹਨੂੰ ਝੋਟਾ ਮਾਰੇਗਾ ਤੇ ਅੱਗੇ ਅੱਗੇ ਭੱਜਣਗੇ ਲੋਕ ਇੱਦਾਂ ਪਿੰਡ ਦੇ ਵੇਖਣ ਲੱਗੇ ਮਸ਼ਕਰੀ ਜੀ ਕਰਕੇ ਮਹਾਰਾਜ ਜੀ ਦੇ ਸਿੰਘ ਨੇੜੇ ਗਏ ਤੇ ਜਾ ਕੇ ਕਹਿਣ ਲੱਗੇ ਉਹ ਝੋਟਿਆ ਤੈਨੂੰ ਕਲਗੀਧਰ ਮਹਾਰਾਜ ਸੱਦੇ ਨੇ ਉਸੇ ਵੇਲੇ ਸਿਰ ਸੁੱਟ ਕੇ ਤੇ ਬਠਿੰਡੇ ਨੂੰ ਚੱਲ ਪਿਆ ਉਹ ਵੇਖ ਕੇ ਹੈਰਾਨ ਹੋ ਗਏ ਨਗਰ ਦੇ ਲੋਕ ਫਿਰ ਡਰਦਿਆਂ ਮਹਾਰਾਜ ਜੀ ਸ਼ਰਨ ਆ ਕੇ ਮਾਫ਼ੀ ਵੀ ਮੰਗੀ ਸੀ ਮਹਾਰਾਜ ਅਸੀਂ ਤਾਂ ਮਸ਼ਕਰੀ ਕੀਤੀ ਅਤੇ ਜਦੋਂ ਉਹ ਸਿੰਘ ਲੈ ਕੇ ਆਏ ਝੋਟਾ ਅੱਗੇ ਅੱਗੇ ਤੇ ਸਿੰਘ ਮਗਰ ਆ ਰਹੇ ਨੇ
ਬਠਿੰਡਾ ਜਿਹੜਾ ਕਿਲ੍ਹਾ ਹੈ ਇਹ ਕਿਲ੍ਹੇ ਦੀ ਕੰਧ ਦੇ ਉੱਤੇ ਚੜ੍ਹਾ ਲਿਆ, ਬਹੁਤ ਚੌੜੀ ਹੁੰਦੀ ਸੀ, ਰਸਤੇ ਥਾਣੀ ਉੱਪਰ ਚੜ੍ਹਾ ਲਿਆ ਅਤੇ ਮਹਾਰਾਜ ਸਾਹਿਬ ਦੇ ਹੁਕਮ ਦੇ ਨਾਲ ਸਿੰਘ ਲੈ ਆਇਆ ਅਤੇ ਭਾਈ ਡੱਲਾ ਕਹਿੰਦਾ ਸਤਿਗੁਰੂ ਦਾ ਝੋਟਾ ਵੀ ਆ ਗਿਆ ਜੇ ਫਿਰ ਪਾਤਸ਼ਾਹ ਕਹਿੰਦੇ ਵੀ ਕੋਈ ਸਿੰਘ ਆਓ ਅੱਗੇ ਇੱਕ ਵਾਰ ਦੇ ਨਾਲ ਇਹਦਾ ਝਟਕਾ ਕਰਨਾ ਵੀ ਵੇਖਦੇ ਹਾਂ ਵੀ ਐਡਾ ਵੱਡਾ ਝੋਟਾ ਹੈ ਅਤੇ ਤੁਹਾਡੇ ਚੋਂ ਕਿਹੜਾ ਸਿੰਘ ਇੱਕੋ ਵਾਰ ਕਰਦਾ ਹੈ। ਅਤੇ ਉਸ ਵੇਲੇ ਭਾਈ ਮਲਿਆਗਰ ਸਿੰਘ ਸੰਤੋਖੀ ਜਿਹਨੇ ਬਹੁਤ ਸੰਤੋਖ ਧਾਰਿਆ ਆਪਣੇ ਜੀਵਨ ਦੇ ਵਿੱਚ ਇੱਕ ਗਰੀਬ ਸਿੱਖ ਦਾ ਪਰਦਾ ਰੱਖਣ ਦੇ ਲਈ ਪੀਲੂ ਖਾ ਕੇ ਅਤੇ ਗੁਰਾਂ ਦੇ ਪੁੱਛਣ ਦੇ ਵੀ ਕੀ ਖਾਧਾ, ਕਹਿਣ ਲੱਗਾ ਜੋ ਮਹਾਰਾਜ ਅੱਜ ਖਾਧਾ ਮੈਂ ਸਾਰੀ ਜ਼ਿੰਦਗੀ ਇਹੋ ਜਿਹੀ ਉੱਤਮ ਵਸਤੂ ਨਹੀਂ ਖਾਧੀ, ਬੜੇ ਪਦਾਰਥ ਖਾਧੇ ਨੇ ਪਰ ਐਸਾ ਆਨੰਦ ਨਹੀਂ ਆਇਆ। ਅਤੇ ਇਸ ਤਰ੍ਹਾਂ ਜਦੋਂ ਮਹਾਰਾਜ ਨੂੰ ਪਤਾ ਲੱਗਾ ਗਰੀਬ ਸਿੱਖ ਨੇ ਕਿਹਾ ਕੀ ਖਵਾਉਣਾ ਸੀ, ਮਹਾਰਾਜ ਪੀਲੂ ਸੁੱਕੇ ਪਾਣੀ 'ਚ ਭਿਉਂ ਕੇ ਖਵਾਏ, ਸਿੱਖ ਮੇਰਾ ਪਰਦਾ ਢੱਕਦਾ ਹੈ। ਗੁਰੂ ਸਾਹਿਬ ਬੜੇ ਖੁਸ਼ ਹੋਏ ਵੀ ਸਿੰਘ ਇੱਦਾਂ ਦੇ ਹੋਣੇ ਚਾਹੀਦੇ ਨੇ, ਸਖੀ ਦੇ ਸੰਤੋਖੀ ਖਾਏ। ਕਹਿੰਦੇ ਦੇਣ ਵਾਲਾ ਵੀ ਕੰਮ ਦਿਲਾ ਨਾ ਹੋਵੇ ਅਤੇ ਛਕਣ ਵਾਲਾ ਜਿਹੜਾ ਹੈ ਉਹ ਵੀ ਸੰਤੋਖੀ ਹੋਵੇ, ਜੋ ਮਿਲ ਗਿਆ ਆਖੇ ਬੜਾ ਹੀ ਸੋਹਣਾ ਮਿਲ ਗਿਆ। ਉਹ ਭਾਈ ਮਲਿਆਗਰ ਸਿੰਘ ਸੰਤੋਖੀ ਇਹਨੇ ਤੇਗਾ ਫੜਿਆ, ਗੁਰੂ ਸਾਹਿਬ ਦੀ ਆਗਿਆ ਲੈ ਕੇ ਅਤੇ ਇੱਕੋ ਵਾਰ ਦੇ ਵਿੱਚ ਬਹੁਤਾ ਵੱਡਾ ਹਾਥੀ ਜਿੱਡਾ ਹੀ ਸੀ ਇਹ ਸੰਡਾ, ਹਾਥੀ ਦੇ ਬਰਾਬਰ ਦਾ ਸੀ, ਮਧਰਾ ਜਿਹਾ ਕੋਈ ਹਾਥੀ ਹੋਵੇ ਏਡਾ ਵੱਡਾ ਸਾਣ, ਮਹਾਰਾਜ ਦੀ ਆਗਿਆ ਦੇ ਨਾਲ ਇੱਕੋ ਵਾਰ ਕਰਕੇ ਝਟਕਾ ਕੇ ਸੁੱਟ ਦਿੱਤਾ। ਜਦੋਂ ਝਟਕਾ ਤਾਂ ਸਿੰਘ ਨੇ ਸਾਰੇ ਹੈਰਾਨ ਹੋ ਗਏ ਵੀ ਏਡੇ ਏਡੇ ਮਹਾਰਾਜ ਦੇ ਬਲੀ ਸਿੰਘ ਵੀ ਇੱਕ ਵਾਰ ਦੇ ਨਾਲ ਤੇਗੇ ਦੇ ਝੋਟਾ ਝਟਕਾ ਤਾਂ ਹਾਥੀ ਅਰਗਾ। ਫਿਰ ਕਲਗੀਧਰ ਜੀ ਕਹਿੰਦੇ ਵੀ ਇਹ ਝੋਟਾ ਹੁਣ ਕਿਲ੍ਹੇ ਦੀ ਕੰਧ ਤੋਂ ਬਾਹਰ ਸੁੱਟਣਾ ਹੈ ਅਤੇ ਇੱਕ ਸਿੰਘ ਆ ਉਹ ਦੂਜਾ ਹੱਥ ਵੀ ਨਾ ਲਾਵੇ ਕੋਈ ਹੈ। ਅਤੇ ਭਾਈ ਗੋਦੜੀਆ ਸਿੰਘ ਸੀ, ਸਰੀਰ ਇਹਦਾ ਕਾਰਾ ਜਿਹਾ ਸੀ, ਵੇਖਣ ਨੂੰ ਲੱਗਦਾ ਵੀ ਮਰੂਆ ਜਿਹਾ ਹੈ। ਮਹਾਰਾਜ ਸਾਹਿਬ ਦੀ ਆਗਿਆ ਲਈ ਅਤੇ ਪਾਤਸ਼ਾਹ ਦੇ ਹੁਕਮ ਦੇ ਨਾਲ ਆਇਆ ਝੋਟੇ ਦੇ ਨੇੜੇ, ਜੱਫਾ ਭਰ ਕੇ ਵਗਾ ਕੇ ਕਿਲ੍ਹੇ ਦੀ ਕੰਧ ਤੋਂ ਬਾਹਰ ਮਾਰਿਆ। ਸਾਰੇ ਵੇਖ ਕੇ ਹੈਰਾਨ ਹੋ ਗਏ ਵੀ ਵੇਖਣ ਨੂੰ ਤਾਂ ਮਰੂਆ ਜਿਹਾ, ਐਂ ਲੱਗਦਾ ਸੀ ਵੀ ਝੋਟੇ ਦੇ ਥੱਲੇ ਆਵੇਗਾ, ਇਹਨੇ ਤਾਂ ਜਿੱਦਾਂ ਗੇਂਦੋ ਕੋਈ ਘੁਮਾ ਕੇ ਸੁੱਟੀ ਦੀ, ਇਹ ਝੋਟਾ ਇਹਦਾ ਕਿਲ੍ਹੇ 'ਚੋਂ ਬਾਹਰ ਸੁੱਟਿਆ ਹੈ। ਇਹ ਕੌਤਕ ਸਤਿਗੁਰੂ ਕਲਗੀਧਰ ਸਾਹਿਬ ਜੀ ਨੇ ਕਿਲ੍ਹੇ ਦੇ ਅੰਦਰ ਇਹ ਵੀ ਕੀਤੇ, ਜਿੱਥੇ ਦੈਂਤ ਭਜਾਇਆ ਉੱਥੇ ਜਿਹੜਾ ਝੋਟਾ ਲੋਕਾਂ ਦੀਆਂ ਫਸਲਾਂ ਉਜਾੜਦਾ ਸੀ ਸਿੰਘ ਦੇ ਕੋਲ, ਉਹਦਾ ਸ਼ਿਕਾਰ ਕਰਾ ਕੇ ਅਤੇ ਆਪਣੇ ਸਿੰਘਾਂ ਦੀ ਤਾਕਤ ਵੀ ਵਿਖਾਈ ਵੀ ਸਾਡੇ ਸਿੰਘ ਕਿੱਡੇ ਯੋਧੇ ਹਨ। ਇੱਦਾਂ ਫਿਰ ਮਹਾਰਾਜ ਨੇ ਉਹ ਕਿਲ੍ਹੇ ਦੇ ਵਿੱਚ ਡੇਰਾ ਲਾਇਆ, ਬਾਹਰ ਵੀ ਗੁਰਦੁਆਰਾ ਬਣਿਆ, ਅੰਦਰ ਵੀ ਗੁਰਦੁਆਰਾ ਬਣਿਆ, ਦੋਵੇਂ ਥਾਵਾਂ 'ਤੇ ਪੜਾਅ ਕੀਤਾ ਸਤਿਗੁਰਾਂ ਨੇ। ਇਹ ਪਾਤਸ਼ਾਹ ਦੀ ਖੇਡ ਸੀ, ਜਦੋਂ ਝੋਟੇ ਨੂੰ ਝਟਕਾਤਾ, ਜਦੋਂ ਦੈਂਤ ਨੂੰ ਕੱਢਤਾ, ਉਹ ਤੋਂ ਬਾਅਦ ਉਸ ਇਲਾਕੇ ਦੇ ਵਿੱਚ ਬੜੀ ਕਹਿੰਦੇ ਬਰਕਤ ਪੈ ਗਈ, ਜਿਹੜੀਆਂ ਫਸਲਾਂ ਇਹ ਖਰਾਬ ਕਰਦੇ ਸੀ ਉਹ ਪੂਰੀਆਂ ਹੋਣ ਲੱਗ ਪਈਆਂ। ਇੱਥੋਂ ਫਿਰ ਮਹਾਰਾਜ ਦਮਦਮੇ ਸਾਹਿਬ ਆ ਗਏ। ਦਿਆਲ ਸਿੰਘ ਅਤੇ ਫਤਿਹ ਸਿੰਘ ਭਾਈ ਕੀ ਬੰਸ ਦੇ ਵਿੱਚੋਂ ਇਹ ਦੋਵੇਂ ਭਰਾ ਜਿਹੜੇ ਸਨ, ਕਲਗੀਧਰ ਸਾਹਿਬ ਜੀ ਦੇ ਕੋਲ ਆਏ ਦਮਦਮਾ ਸਾਹਿਬ ਅਤੇ ਮਹਾਰਾਜ ਦੇ ਕੋਲ ਉਹ ਖੰਡੇ ਬਾਟੇ ਦਾ ਇਹਨਾਂ ਨੇ ਅੰਮ੍ਰਿਤ ਛਕਿਆ। ਤਖਾਣ ਭਾਈ ਰੂਪੇ ਪੋਤੇ, ਫਿਰ ਭਾਈ ਕੇ ਰੂਪੇ ਦੇ ਜਿਹੜੇ ਤਖਾਣ ਦਾ ਕੰਮ ਕਰਦੇ ਸੀ ਲੱਕੜਾਂ ਦਾ, ਉਹਨਾਂ ਦੀ ਬੰਸ ਦੇ ਵਿੱਚੋਂ ਵੀ ਸਾਹਿਬਜ਼ਾਦੇ ਆਏ। ਪਰਮ ਸਿੰਘ ਤੇ ਧਰਮ ਸਿੰਘ ਇਹ ਪੋਤੇ ਸਨ ਭਾਈ ਰੂਪੇ ਦੇ, ਇਹ ਵੀ ਅੰਮ੍ਰਿਤ ਛਕ ਕੇ ਮਹਾਰਾਜ ਸਾਹਿਬ ਜੀ ਦੇ ਸਿੰਘ ਸੱਜ ਗਏ। ਇੱਕ ਬਾਬੇ ਪ੍ਰਿਥੀ ਚੰਦ ਦੀ ਵੰਸ਼ ਦੇ ਵਿੱਚੋਂ ਸੋਢੀ ਕੋਲ ਸੀ, ਜਿਹੜਾ ਕੋਠੇ ਨਗਰ ਰਹਿੰਦਾ ਢਿਲਵਾਂ ਨਗਰ ਵੀ ਇਹਨਾਂ ਦਾ ਸੀ ਮਾਲਵੇ ਦੇ ਵਿੱਚ, ਇਹ ਵੀ ਆਪਣੇ ਆਪ ਨੂੰ ਜੋ ਸੋਢੀ ਅਖਵਾਉਂਦਾ ਏ। ਅਭੈ ਰਾਮ ਇਹਦਾ ਪੁੱਤਰ ਸੀ, ਅਭੈ ਰਾਮ ਨੂੰ ਆਪਣੇ ਨਾਲ ਗੁਰੂ ਕਲਗੀਧਰ ਸਾਹਿਬ ਜੀ ਦੇ ਕੋਲ ਲੈ ਕੇ ਆਇਆ। ਇੱਥੇ ਦਮਦਮੇ ਸਾਹਿਬ ਆ ਕੇ ਦਰਸ਼ਨ ਕੀਤੇ ਮਹਾਰਾਜ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਵੀ ਦਿਆਲ ਹੋਏ ਵੀ ਸਾਡੀ ਵੰਸ਼ ਦੇ ਹੀ ਹਨ, ਖੰਡੇ ਪਾਟੇ ਦਾ ਅੰਮ੍ਰਿਤ ਛਕਾਇਆ ਮਹਾਰਾਜ ਜੀ ਨੇ ਤੇ ਅੰਮ੍ਰਿਤ ਛਕਾ ਕੇ ਅਭੈ ਰਾਮ ਨੂੰ ਅਭੈ ਸਿੰਘ ਬਣਾ ਕੇ ਆਪਣੇ ਦਲ ਵਿੱਚ ਹੀ ਰੱਖ ਲਿਆ। ਸਤਿਗੁਰ ਬਾਤ ਸੁਣਾਈ, ਇਸ ਤਰ੍ਹਾਂ ਸਾਹਿਬ ਸੰਗਤ ਕਲਗੀਧਰ ਜੀ ਨੇ ਫਿਰ ਦਮਦਮਾ ਸਾਹਿਬ ਬੈਠੇ ਆਏ ਬਚਨ ਵੀ ਸੁਣਾ
माया संगत दे पाई है भांडा वत पड़ा जो पाई पातशाह कहंदे भी भांडा दे चंगा है पाव गुरु दी वंश दे विचों है वेख लैने है भी ये भांडे दे विच आ वस्तु समांदी है भी ये गुरु घर दी चाल चलदे अमृत तां छक लिया हैगे तां ये मीणे सी भी अमृत छक के ते भला चाल चलदा है सिखी दी किन्नी कर ये साढ़े नाल निभाउंदा है वेखदे हाँ ये तो महाराज साहब जी नेती जिन्ने दिन दमदमा साहब रहा छोटी कौल इन्हू अपने कोल सद लैंदे ने रात उठ निर्दर्शन पावे ये नेती अमृत वेले उठ के ते दसवें पातशाह दे प्यो पोती दर्शन करदे हन जिक्र किया सतगुरु साहब जी इथे गुरु ग्रंथ साहब जी की बाणी जो है आप कंठों उचार के लिखा रहे ने भाई मनी सिंह जी नू ते बाबा दीप सिंह साहब जी नू लिखारी ते सह लिखारी लाया है ते गरीब नवाज सतगुरु कंठों बाणी उचारदे ने एक ओंकार तो लै करके 18, 10, 20 स्टिकर इत्थे साहिबां ने गुरु तेग बहादुर जी की बाणी के समेत बाणी की संपूर्णता की दमदमा साहिब 9 महीने 9 दिन इदा गरीब नवाज जी ने इत्थे गुरबाणी उचारी अमृत वेले साहिब जी बाणी लिखाउंदे सन ते पिछले पैर गुरबाणी के अस्त 48 सिंघां नूं पढ़ाउंदे सन ते जिहड़ियां कलमां लिखदिया होया घस जांदियां जिथे लिखण सर साहब है कहिंदे इहदे विच महाराज जी सुट दिंदे अमरी कांची जय पाई आए मूर्ख इहां पड़े ते पातशाह ने नाल ही हुक्म कीता भी जे हिंदुआं दी कांची है ना बनारस उत्थे जांदे आ भी विद्या सिखणी है एवें अज तों ते साडी गुरु की कांची है तलवंडी साबो है कहिंदे जिहड़ा इत्थे कोई मूर्ख तो मूर्ख बैल बुद्ध भी आवेगा ना ते आ के लिखणसर साहिब वाले अस्थान ते 35 लिखेगा पातशाह जी कहिंदे माड़ी तो माड़ी जी दी भी अकल है उन्हों भी विद्या की दात प्राप्त होगी ये साहबां दा वार है इसे करके अज भी बहुत संगत जाती है ते उत्थे 35 अखर जो गुरमुखी दे है ना बच्चों लिखा के लियांदे ने ते गुरु की कृपा दे नाल विद्या तुरदी है सत संगत जी जिहड़े पुरातन सिख गुरबाणी पढ़ते ने अज भी कई सिंह हैगे ने नित नेम तो पहला वो गुरमुखी के 35 अखर का पाठ करते ने उड़े आड़े तो लैके सारा संपूर्ण 35 अखर तो उन्होंने भावना यह है भी इन्हों 35 अखर के राही गुरु ग्रंथ साहब जी की संपूर्ण गुरबाणी लिखी गई है जिस करके 35 अखर पढ़ लीए तो गुरु ग्रंथ साहब जी के दर्शन हो जाते हैं इन्होंने अखर के ताइयों गुरुमुखी कहिंदे आ ना गुरुमुख द्वारा सोधी हुई लिपि लिपि पुराणी सी पर सोधी महाराज साहब जी ने इहनू गुरमुखी का रूप दिता गरीब नवाज साहब गुरु अंगद देव जी ने गुरु नानक साहब ने ते भाई रतन सिंह जी कहिंदे भी इदा लिखणसर साहब जिथे अस्थान है छोटा सरोवर है इहदे विच महाराज कलमां सिट दिंदे सन जिहड़ियां घस जांदियां जां जिहड़ियां कुझ वध गईयां जो सारी समाप्ति हो गई उदो भी शहर साई भी विचे रोड़ती तो पातशाह ने कहा कि इतने जड़ा आके 35 लिखूगा उन्हों गुरबाणी गुरू विद्या राह देगी वह भावें जिडा मर्जी मोटी बुद्ध का है उन्हों गुरबाणी की सिक्ख्या गुरमत की सिक्ख्या संसार की दुनियावी पढ़ाई की सिक्ख्या प्राप्त होगी इदा लिखणसर साहब वाले स्थान नूं वर बख्शिया नगर वसिया ओह भी चल के दमदमा साहिब आए दसवें पातशाह दे दर्शन करन घोड़े और दसवंद चढ़ाए मझां गावां लै के आए ने घोड़े महाराज जी नूं अर्पण कीते ने दसवंद की जिहड़ी कोई माया सी ओह भी गुरां दे अगे अर्पण कीते कमलिया जिहा दा भेख बना के चमकौर साहिब पहुंच के
महाराज गुरु कलगी धर साहब के वड्डे साहबजादियां दे संस्कार की सेवा की सी। अमर शिकाया दे राम सिंह दे तलोका सिंह सदाए महाराज जी ने इन्हां दे बहुत बख्शिशां कीतियां। एक समैत है मद मुलक होई बरखा की लोड़। दमदमे साहब ही विराजमान सी सतगुरु ते कहिंदे एक बार मीह दी लोड़ पै गई क्योंकि इलाका जिहड़ा सी एक तां ओह रेत लाए पुराने समय दे मीह ते फसलां हुंदियां ते दूजा जंगल दा इलाका है रोही वाली धरती ज्यादी है रेतली जी है बरेती जी है ते थोड़ा बहुत जे मीह ना पवे ते धरती दी तपश दे नाल ही अन्न सड़ के ते सुआह हो जांदा सी। वेखिया भी मीह पै नहीं रहा ते फसल जिहड़ी है खराब हो रही है तां लोड़ महसूस होई लोकां नूं। आए गुरु जी ढिग खड़ी सब संगत हथ जोड़। दमदमा साहिब महाराज तीकर नेड़े दे इलाके सारी संगत इकट्ठी हो के आ गई कहिंदे चलो भी महाराज नूं बेनती करिए ते दमदमा साहिब आ के गुरु गोबिंद सिंह साहिब जी नूं कहण लगे जाओ भई आए सबन इव बात सुनाई। सारे इकट्ठे हो के आए आ ते भाई डल्ले नूं नाल अगे ला लिया ते गुरु साहिब जी नूं बेनती करदे ने मांगण बरखा संगत आई। भाई डल्ला कहिंदा महाराज आ सारी संगत आई है भी मीह नहीं पै रिहा पातशाह जी मीह तो बगैर बड़ी औख हो रही है कृपा करके मीह पवा दिओ। सतगुर दी अरदास कराए। महाराज ने उस वेले अरदास करा दी कहण लगे भी इह किड्डी गल है कोई नहीं हुणे परमेश्वर अगे अरदास करदे है ते इंद्र वल नूं कहिंदे वगा के छित्तर मारो मीह किवें नहीं पौंदा। महाराज दा हुक्म होया अरदास होई ते ये पातशाह ने हुक्म दे नाल आकाश वल नूं जदों छित्तर सत वरां सुटिया भई बरखा पव तब ही आए। उस वेले कहिंदे भी इंद्र डरदा होया पहुंच गया ते बहुत मीह पिया दमदमा साहिब ते सारे मालवे दे इलाके दे विच। सतगुर बैठ दमदमा आए। सतगुरु साहिब जी जिहड़ा दमदमा साहिब तख्त साहिब वाला उच्चा थां है पातशाह दे इत्थे विराजमान हो गए मीह पई गया हुण मीह ना हटे कहिंदे इन्ना मीह आ गया लोकां दे घरां च वी पाणी वड़ गया कोठियां दे चढ़ के। भाई डल्ले नूं कहिंदे महाराज नूं कहो साहिब जी पाणी बहुत आ गया मीह बंद कराओ। कहिंदे साहिब जी मीह हटा दो हुण। साहिब कहिंदे तुसीं पवाउण वास्ते गया सी हटाउण वास्ते थोड़ा गया सी बाकी कोई नहीं हटाउणा किहड़ा जोर लगणा जिवें पहलां कीता। कहिंदे आकाश वल नूं इंद्र वल नूं छित्तर मारो हुणे मीह हट जाएगा। असल दे विच उहदा इक बहाना सी छित्तर दा बजन दे साहिबां दा चलना सी गुरु साहिब दे बजन दे नाल मीह रुक गया पर पाणी चार छफेरे बहुत खलोता है। कलगीधर साहिब जी उच्चे अस्थान ते आसन लाया है ते नाल कुछ सिंह भाई डल्ला ते होर भी इलाके दे लोग इत्थे आए हन। कहियो गुरु हन अखी दिखाए। महाराज साहिब जी बाह करके ने इधर बठिंडे वाले पासे नूं दमदमा साहिब तों बैठिया ते कहण लगे भी ओ वेखो भी अखां खोल के चंगी तरां वेखो इहां आवग दरिया। महाराज कहिंदे ओ वेखो भी सतलुज दरिया इत्थे आउंदा दिख रिहा सानूं सतलुज दरिया दा पाणी। साहिब जी कहिंदे इत्थे आऊगा तलवंडी दे विच। ओम भोग जै मालवे आए। आए जिहड़ी मालवे दी धरती सुकी रहिंदी आ ना साहिब कहिंदे भी इह वी गिल्ली होया करेगी इह मालवा होवेगा जिहनूं जंगल देश कहिंदे आ मालवा बणेगा मालवे तों पावे माला माल हो जाएगी धरती ते माला माल होएगा इलाका। सुन सच जंगलन दीनो मोड़। महाराज ने तां कहा भी ओह सतलुज दरिया आउंदा दिख रिहा सानूं सतलुज दरिया का पानी आ गया ते महाराज साहिब का यह बजन इन्होंने मोड़ता सत बजन नहीं किया सियाने बने ते अगों सतगुरु साहिब जी की गल कट दित्ती। जल जाओ कल अपने ठाओ। कहन लगे महाराज दरिया थोड़ा आया है इहदे मीह पिया इहदे पानी खलोता है ते एक दो दिनां दी गल है पानी सारा जीर जाणा है धरती रेतली है ते फिर सुका रह जाणा है दरिया इत्थे किथे आ गया। होर सतगुरु उन बचन सुनाए। इहने इक राय धन्ना कीती ते कलगीधर महाराज ने फिर इदां बचन कीता। पातशाह कहिंदे भाई असीं इस इलाके नूं मालवा बनाउणा चाहुंदे आ माला माल करिया चाहुंदे आ इह जंगल दी धरती नूं कमाद कणक चावल बिजवाए। असीं चाहुंदे आ वी इत्थे कमाद होया करे इत्थे कणक उगया करे इत्थे चौल उगया करन इत्थे होर फसलां बीजियां जाया करन सरहंद भूम की बरकत जमाए। जिवें सरहंद दे विच चंगे चंगे मेवे हुंदे आ ना उदों सरहंद दा इलाका बहुत उपजाऊ सी ते तरह तरह के इत्थे बाग लगे होंदे सन ते महाराज जी कहिंदे जिवें सरहंद दी धरती दे बाग लगे आ ना
ਜਿਵੇਂ ਉੱਥੇ ਮੇਵੇ ਹੁੰਦੇ ਆ, ਅਸੀਂ ਚਾਹੁੰਦੇ ਹਾਂ ਵੀ ਉਹ ਸਾਰੀ ਬਰਕਤ ਇਹ ਮਾਲਵੇ ਦੇ ਇਲਾਕੇ ਦੇ ਵਿੱਚ ਆ ਜਾਵੇ, ਇੱਥੇ ਫਲਾਂ ਦੇ ਬਾਗ ਲੱਗਿਆ ਕਰਨ, ਸਭ ਤਰ੍ਹਾਂ ਦੀਆਂ ਫਸਲਾਂ ਹੋਣ। ਉਸ ਵੇਲੇ ਡਲ ਸਿੰਘ ਨੇ ਮਹਾਰਾਜ ਦੀ ਬਾਤ ਮੋੜਤੀ, ਸਤਿਗੁਰਾਂ ਦਾ ਜਿਹੜਾ ਵਜਨ ਸੀ ਉਹਨੂੰ ਵਿੱਚੋਂ ਫਿਰ ਕੱਟ ਦਿੱਤਾ। ਕਹਿਣ ਲੱਗੇ ਮਹਾਰਾਜ ਅਸੀਂ ਕੀ ਕਰਨਾ, ਕਮਾਦ ਕਣਕ ਅਸੀਂ ਕੀ ਕਰਨੀਆਂ ਇਹ ਫਸਲਾਂ, ਸਾਨੂੰ ਤਾਂ ਮੋਠ ਬਾਜਰੀ ਠੀਕ ਲੱਗਦੀ ਹੈ, ਇਹ ਦਹੀਂ ਵਿੱਚ ਪਾ ਕੇ ਖਿਚੜ ਜਿਹਾ ਬਣਾ ਕੇ ਖਾ ਲੈਂਦੇ ਹਾਂ, ਇਹ ਫਸਲਾਂ ਹੋਣਗੀਆਂ, ਸਰਕਾਰ ਦੀ ਇੱਥੇ ਨਿਗਾਹ ਹੋਊਗੀ, ਉਹ ਮਹਾਰਾਜ ਆ ਕੇ ਟੈਕਸ ਲੈਣਗੇ, ਸਾਡੀਆਂ ਜ਼ਮੀਨਾਂ ਵੱਲ ਵੇਖਣਗੇ, ਇਸ ਕਰਕੇ ਸਾਨੂੰ ਨਹੀਂ ਇਹ ਕਣਕ ਚੌਲ ਬਾਜਰਾ ਜਾਂ ਕੋਈ ਸਰਹੰਦ ਦੇ ਮੇਵੇ ਜਾਂ ਫਲਾਂ ਦੇ ਬਾਗ ਚਾਹੀਦੇ, ਸਾਡੀ ਤਾਂ ਮੋਠ ਬਾਜਰੀ ਹੋਈ ਠੀਕ ਹੈ, ਦਲੀਆ ਜਿਹਾ ਬਣਾ ਲੈਂਦੇ ਹਾਂ, ਰੱਜ ਕੇ ਖਾ ਲੈਂਦੇ, ਅਸੀਂ ਵੀ ਖਾਂਦੇ ਹਾਂ, ਤੁਸੀਂ ਵੀ ਖਾਓ ਮਹਾਰਾਜ। ਠਾਕੁਰ ਕਲਗੀਧਰ ਪਾਤਸ਼ਾਹ ਭਾਈ ਡਲ ਸਿੰਘ ਤੇ ਨਾਰਾਜ਼ ਹੋਏ, ਕਹਿਣ ਲੱਗੇ ਉਹ ਡਲਿਆ ਇਹ ਅਸੀਂ ਮਾਲਵਾ ਬਣਾਉਣਾ ਚਾਹੁੰਦੇ ਸੀ, ਪਰ ਤੂੰ ਇਹਨਾਂ ਜੰਗਲ ਦੇ ਲੋਕਾਂ ਨੂੰ ਥਾਂ ਮਾਰਤਾ, ਸਾਡਾ ਜਿਹੜਾ ਵੀ ਵਜਨ ਆ ਉਹਨੂੰ ਵਿੱਚੋਂ ਹੀ ਕੱਟ ਕੇ ਵਿੱਚੋਂ ਹੀ ਰੋਕ ਕੇ ਇਹਨਾਂ ਦਾ ਤੂੰ ਨੁਕਸਾਨ ਕੀਤਾ ਏ। ਅਸੀਂ ਤਾਂ ਇਹ ਧਰਤੀ ਨੂੰ ਮਾਲਵਾ ਬਣਾਉਣਾ ਚਾਹੁੰਦੇ ਹਾਂ, ਉਜੈਨ ਦਾ ਇਲਾਕਾ ਹੈ ਦੱਖਣ ਦੇ ਵਿੱਚ, ਉਧਰਲੇ ਇਲਾਕੇ ਦੀ ਧਰਤੀ ਨੂੰ ਮਾਲਵਾ ਕਹਿੰਦੇ ਸਨ, ਅਤੇ ਪਾਤਸ਼ਾਹ ਕਹਿਣ ਲੱਗੇ ਵੀ ਇਹ ਜੰਗਲ ਜਿਹਨੂੰ ਕਹਿੰਦੇ ਆ ਲੋਕ ਜੰਗਲ ਦੇਸ਼, ਰੋਹੀ ਦੀ ਧਰਤੀ, ਸਤਿਗੁਰੂ ਕਹਿੰਦੇ ਅਸੀਂ ਇਹਨੂੰ ਮਾਲਵਾ ਬਣਾਉਣਾ ਚਾਹੁੰਦੇ ਹਾਂ, ਅਸੀਂ ਨਿਹਾਲ ਕਰਿਆ ਚਾਹੁੰਦੇ ਹਾਂ ਤੁਹਾਨੂੰ ਵੀ ਇੱਥੇ ਸਤਲੁਜ ਦਾ ਪਾਣੀ ਆਵੇ, ਇੱਥੇ ਤਰ੍ਹਾਂ ਤਰ੍ਹਾਂ ਦੇ ਬਾਗ ਲੱਗਣ, ਤਰ੍ਹਾਂ ਤਰ੍ਹਾਂ ਦੀਆਂ ਫਸਲਾਂ ਹੋਣ, ਅਤੇ ਤੂੰ ਹਰ ਗੱਲ ਦੇ ਵਿੱਚ ਲੱਤਾਂ ਅੜਾਈ ਜਾਂਦਾ, ਨਾ ਕਰੀ ਜਾਂਦਾ, ਪਰ ਫਿਰ ਵੀ ਸਾਹਿਬ ਕਹਿੰਦੇ ਚਲੋ ਜੇ ਤੂੰ ਸਤ ਵਚਨ ਕਹਿ ਦਿੰਦਾ ਤਾਂ ਇਹ ਸਾਰਾ ਕੁਝ ਹੁਣੇ ਹੀ ਹੋਣ ਲੱਗ ਪੈਣਾ ਸੀ, ਪਰ ਮਾਲਵੇ ਦੇ ਲੋਕਾਂ ਨੇ ਸਾਡੀ ਸੇਵਾ ਕੀਤੀ ਹੈ ਵੀ ਇੱਧਰ ਰਹੇ ਅਸੀਂ ਲੰਮਾ ਸਮਾਂ, ਹੋਵੇਗਾ ਤਾਂ ਸਾਰਾ ਕੁਝ ਹੀ ਕਿਉਂਕਿ ਇਹ ਗੁਰੂ ਕਾ ਮਾਲਵਾ ਹੋਵੇਗਾ, ਅਤੇ ਗੁਰੂ ਕੇ ਮਾਲਵੇ ਦੇ ਵਿੱਚ ਫਸਲ ਤਾਂ ਮਹਾਰਾਜ ਜੀ ਕਹਿੰਦੇ ਹਰ ਤਰ੍ਹਾਂ ਦੀ ਹੋਏਗੀ, ਅਤੇ ਸਾਰ ਸੰਗਤ ਹੁੰਦੀ ਵੀ ਆ, ਨਹਿਰਾਂ ਦੇ ਰਾਹੀਂ ਸਤਲੁਜ ਦਾ ਪਾਣੀ ਵੀ ਉੱਥੋਂ ਤੀਕਰ ਗਿਆ ਹੈ, ਅਤੇ ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਮਾਲਵੇ ਦੇ ਵਿੱਚ ਫਲਾਂ ਦੇ ਬਾਗ ਜਿੱਡੇ ਜਿੱਡੇ ਹੈਨ, ਹੋਰ ਇਸ ਆਪਣੇ ਪੰਜਾਬ 'ਚ ਕਿਧਰੇ ਬਾਗ ਨਹੀਂ ਇੰਨੇ, ਹਰ ਤਰ੍ਹਾਂ ਦੀ ਫਸਲ ਹੁੰਦੀ ਹੈ। ਕਲਗੀਧਰ ਕਹਿੰਦੇ ਉੱਦਾਂ ਹੁਣੇ ਹੀ ਬਖਸ਼ਿਸ਼ ਹੋਣੀ ਸੀ, ਹੁਣ ਸਮਾਂ ਪਾ ਕੇ ਹੋ ਜਾਵੇਗੀ, ਪਰ ਹੋਊਗੀ ਜ਼ਰੂਰ। ਇਹਦਾ ਤਲਵੰਡੀ ਇੱਕ ਦਿਨ ਮਹਾਰਾਜ ਖਲੋਤੇ ਆ ਅਤੇ ਬੜੀ ਗੰਭੀਰ ਅਵਸਥਾ ਦੇ ਵਿੱਚ ਮਹਾਰਾਜ ਸਾਹਿਬ ਜੀ ਧਿਆਨ ਲਾ ਕੇ ਟਿਕੇ ਹੋਏ ਨੇ। ਦੱਖਣ ਵੱਲੋਂ ਵੇਖਿਆ ਭਾਈ ਦਇਆ ਸਿੰਘ ਹੁਣੀ ਜ਼ਫਰਨਾਮਾ ਫਤਿਹ ਦੀ ਚਿੱਠੀ ਲੈ ਕੇ ਗਏ ਸਨ, ਉਹ ਆਏ ਮਹਾਰਾਜ ਜੀ ਦੇ ਕੋਲ ਅਤੇ ਕਹਿਣ ਲੱਗੇ ਸੱਚੇ ਪਾਤਸ਼ਾਹ ਤੁਹਾਡੀ ਫਤਿਹ ਦੀ ਚਿੱਠੀ ਪੜ੍ਹ ਕੇ ਜਿਹੜਾ ਨਰੰਗਾ ਹੈ ਉਹ ਨਰਕਾਂ ਦੀ ਅੱਗ ਦੇ ਵਿੱਚ ਜਾ ਪਿਆ, ਭਾਵ ਮਰ ਗਿਆ, ਕੁੱਪਾ ਰੁੜ ਗਿਆ ਹੈ। ਇਹਦਾ ਜਦੋਂ ਸਾਹਿਬਾਂ ਨੇ ਸੁਣਿਆ ਵੀ ਅੱਧਾ ਫਤਿਹਨਾਮਾ ਪੜ੍ਹਿਆ ਸੀ ਪਹਿਲਾਂ ਹੀ ਰਿੜ ਗਿਆ ਹੈ, ਤਾਂ ਕਲਗੀਧਰ ਜੀ ਕਹਿਣ ਲੱਗੇ ਸਿੰਘਾਂ ਦੇ ਤਾਏ ਉਸ ਲੜਾਏ ਸੁੱਤ ਦਈਏ ਮਾਰੇ, ਕਹਿੰਦੇ ਚਲੋ ਵੀ ਫਿਰ ਉਸ ਇਲਾਕੇ ਨੂੰ ਚੱਲੀਏ ਤੇ ਉਹਦੇ ਜਿਹੜੇ ਪੁੱਤ ਹੈ ਉਹਨਾਂ ਦੇ ਆਪਸ ਵਿੱਚ ਜੰਗ ਕਰਾਈਏ, ਹੁਣ ਦੱਖਣ ਦੀ ਚੜ੍ਹਾਈ ਕਰੀਏ, ਦੱਖਣ ਦੇਸ਼ ਨੂੰ ਜਾਣਾ ਕਰੀਏ। ਕਲਗੀਧਰ ਮਹਾਰਾਜ ਦਾ ਹੁਕਮ ਹੋ ਗਿਆ ਵੀ ਹੁਣ ਆਪਾਂ ਇੱਥੇ ਤਲਵੰਡੀ ਸਾਬੋ ਦੀ ਰਹਿਣਾ, ਇੱਥੋਂ ਹੁਣ ਆਪਾਂ ਦੱਖਣ ਦੇਸ਼ ਨੂੰ ਜਾਵਾਂਗੇ। ਕਲਗੀਧਰ ਸਾਹਿਬ ਕਹਿਣ ਲੱਗੇ ਉਹ ਭਾਈ ਡਲਿਆ ਚੱਲ ਤੂੰ ਵੀ ਸਾਡੇ ਨਾਲ ਚੱਲ ਦੱਖਣ ਵੱਲ, ਪਾਤਸ਼ਾਹ ਕਹਿੰਦੇ ਚੱਲ ਭਾਈ ਡਲਿਆ ਸਾਡੇ ਨਾਲ, ਤੈਨੂੰ ਦਿੱਲੀ ਦਾ ਪਾਤਸ਼ਾਹ ਬਣਾ ਦਿਆਂਗੇ ਜਾਂਦਿਆਂ ਜਾਂਦਿਆਂ, ਅਸੀਂ ਤੇ ਅੱਗੇ ਦੱਖਣ ਨੂੰ ਚਲੇ ਜਾਣਾ, ਤੈਨੂੰ ਦਿੱਲੀ ਦੇ ਤਖ਼ਤ ਤੇ ਬਹਾ ਦਿੰਦੇ ਹਾਂ ਤੇ ਜਿਹੜਾ ਵੀ ਦਿੱਲੀ ਦਾ ਪਾਤਸ਼ਾਹ ਉਹਨੂੰ ਗਾਲ ਕੇ ਮਾਰ ਕੇ ਖਤਮ ਕਰ ਦਿਆਂਗੇ।
ਪਈ ਟਿਕ ਡਲ ਲੈ ਥੋ ਖੜੋ ਲੱਗ ਭਰਾਤ। ਜਦੋਂ ਮਹਾਰਾਜ ਜੀ ਨੇ ਏਦਾਂ ਕਿਹਾ ਨਾ ਵੀ ਡਲਿਆ ਚੱਲ ਤੈਨੂੰ ਦਿੱਲੀ ਦਾ ਪਾਤਸ਼ਾਹ ਬਣਾਈਏ ਤੇ ਡੱਲੇ ਦੇ ਲੱਗ ਗਈ ਇਹਦਾ ਛੋਟਾ ਭਰਾ ਮੱਲਾ ਖਲੋਤਾ ਸੀ। ਕਹੀ ਡਲ ਲੈ ਵੱਲ ਮੋੜ ਮੁੱਖ ਬਾਤ। ਇਹਨੇ ਕੀ ਕੀਤਾ ਵੀ ਡੱਲੇ ਵੱਲ ਨੂੰ ਮੂੰਹ ਕਰਕੇ ਨਾ ਸਹੀਜੇ ਇਹਦੇ ਕੰਨ ਦੇ ਵਿੱਚ ਉਸ ਵੇਲੇ ਗੱਲ ਕਹੀ। ਦੇਵਕ ਪਾਤਸ਼ਾਹੀ ਦੁੱਧ ਪੀ ਐਸੀ। ਕਹਿਣ ਲੱਗੇ ਤੁਰਪਾ ਮਹਾਰਾਜ ਦੇ ਨਾਲ ਦੱਖਣ ਨੂੰ ਤੈਨੂੰ ਵੀ ਏਦਾਂ ਦੀ ਪਾਤਸ਼ਾਹੀ ਬਖਸ਼ ਦੇਣਗੇ ਏਦਾਂ ਦਾ ਤਖ਼ਤ ਤੈਨੂੰ ਵੀ ਦੇ ਦੇਣਗੇ। ਕਹਿਣ ਲੱਗਾ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤਰਾਂ ਨੂੰ ਜਿਹੜੀ ਪਾਤਸ਼ਾਹੀ ਦਿੱਤੀ ਤੈਨੂੰ ਵੀ ਦੇ ਦੇਣਗੇ। ਕਹਿਣ ਦਾ ਭਾਵ ਇਹ ਸੀ ਵੀ ਜਿੱਦਾਂ ਮਹਾਰਾਜ ਜੀ ਨੇ ਆਪਣੇ ਸ਼ਹੀਦ ਕਰਾਏ ਆ ਤੈਨੂੰ ਵੀ ਮਰਵਾਉਣਗੇ ਖੜ ਕੇ ਕਿਤੇ। ਮਹਾਰਾਜ ਸਾਹਿਬ ਜੀ ਦਾ ਨਾ ਪੁਰੋਹਿਤ ਵੰਸ਼ ਦੇ ਵਿੱਚੋਂ ਇੱਕ ਸਿੰਘ ਸਜਿਆ ਸੀ। ਕਲਗੀਧਰ ਸਾਹਿਬ ਸਭ ਤੋਂ ਜਾਣੀ ਜਾਣ ਤਾਂ ਹੈਗੇ ਨੇ ਪਰ ਮਹਾਰਾਜ ਵੱਡੀਆਂ ਵੱਡੀਆਂ ਗੱਲਾਂ ਜਿਹੜੀਆਂ ਸਨ ਉਹਨਾਂ ਨੂੰ ਸੁਣ ਕੇ ਵੀ ਨਜ਼ਰ ਅੰਦਾਜ਼ ਕਰ ਦਿੰਦੇ। ਪਤਾ ਸੀ ਵੀ ਇਹ ਮਾਲਵੇ ਦੇ ਲੋਕ ਜੰਗਲ ਦੇ ਕੁਝ ਵੱਧ ਘੱਟ ਬੋਲ ਜਾਂਦੇ ਆ ਪਰ ਇਹ ਗੱਲ ਇੱਕ ਪੁਰੋਹਿਤਾਂ ਦੀ ਵੰਸ਼ ਦੇ ਵਿੱਚੋਂ ਸਿੰਘ ਸੱਜਿਆ ਉਹਨੇ ਸੁਣੀ। ਜਦੋਂ ਉਹਨੇ ਬੜਾ ਸਿਰ ਹਲਾਇਆ ਉਹਨੂੰ ਬੜਾ ਗੁੱਸਾ ਆਇਆ ਤੇ ਕਲਗੀਧਰ ਮਹਾਰਾਜ ਜੀ ਨੂੰ ਕਹਿਣ ਲੱਗਾ ਬਹੁਤ ਵਾਰ ਸਮਝਾਏ ਇਹਦਾ ਮਹਾਰਾਜ ਮੈਂ ਬੜੀ ਵਾਰ ਤੁਹਾਨੂੰ ਬੇਨਤੀਆਂ ਕੀਤੀਆਂ ਬੜੀ ਵਾਰ ਅਰਦਾਸਾਂ ਕੀਤੀਆਂ ਨੇ। ਇਹ ਜਿਹੜੇ ਜੰਗਲ ਦੇ ਜਿਹੜੇ ਆ ਨਾ ਲੋਕ ਇਹ ਪਿੰਡਾਂ ਦੇ ਲੋਕ ਆ ਇਹ ਮਾਲਵੇ ਦੇ ਇਹਨਾਂ ਨੂੰ ਮਹਾਰਾਜ ਸਾਹਿਬ ਜੀ ਏਦਾਂ ਕੁਝ ਐਵੇਂ ਨਾ ਦਿਆ ਕਰੋ ਛੇੜਦੇ ਰਹਿੰਦੇ ਹੋ ਕਦੀ ਕਹਿੰਦੇ ਹੋ ਤੁਹਾਡੇ ਆਹ ਫਸਲ ਹੋਵੇਗੀ ਉਹ ਹੋਵੇਗੀ ਤੇ ਅੱਗੋਂ ਪੁੱਠਾ ਬੋਲਦੇ ਹਨ। ਮਹਾਰਾਜ ਇਹ ਜਿਹੜੇ ਜੰਗਲੀ ਨੇ ਨਾ ਇਹ ਜੰਗਲੀ ਜੱਟ ਜ਼ਿਮੀਂਦਾਰ ਦੇ ਜਿਹੜੇ ਪਿੰਡਾਂ ਦੇ ਲੋਕ ਆ ਇਹ ਨਿੱਤ ਨਵਾਂ ਹੀ ਗੁਣ ਚਾਹੁੰਦੇ ਆ ਵੀ ਸਾਡੇ ਤੇ ਰੋਜ਼ ਕੋਈ ਨਾ ਕੋਈ ਉਪਕਾਰ ਕਰੀ ਜਾਵੋ। ਪਰ ਵੇਖੋ ਏਦਾਂ ਦੇ ਆ ਵੀ ਉਪਕਾਰ ਵੀ ਚਾਹੁੰਦੇ ਆ ਤੇ ਮਗਰੋਂ ਨਿੰਦਾ ਵੀ ਕਰਦੇ ਆ। ਤੁਸੀਂ ਇਹਨਾਂ ਨੂੰ ਪਾਤਸ਼ਾਹੀਆਂ ਦੀ ਗੱਲ ਕਰ ਰਹੇ ਹੋ ਤੇ ਇਹ ਮਹਾਰਾਜ ਕੁਝ ਹੋਰ ਹੀ ਬੋਲਦੇ ਹਨ। ਉਹ ਸਤਿਗੁਰੂ ਸਾਹਿਬ ਭਾਵੇਂ ਜਾਣੀ ਜਾਣ ਸੀ ਪਰ ਕਹਿਣ ਲੱਗੇ ਉਹ ਸਿੰਘਾ ਤੂੰ ਇਹਨਾਂ ਨੂੰ ਜੰਗਲੀ ਕਿਉਂ ਆਖਿਆ ਕੀ ਕਾਰਨ ਹੈ ਤੇਰੇ ਕਹਿਣ ਦਾ? ਮਹਾਰਾਜ ਕਹਿਣ ਸਿੰਘ ਕਹਿਣ ਲੱਗਾ ਸੱਜੇ ਪਾਤਸ਼ਾਹ ਇਹਨਾਂ ਨੂੰ ਜੰਗਲੀ ਨਾ ਆਖਾਂ ਦੇ ਹੋਰ ਕੀ ਕਹਾਂ। ਤੁਸੀਂ ਕਿਹਾ ਇਹ ਵੀ ਦਿੱਲੀ ਦੀ ਤੈਨੂੰ ਪਾਤਸ਼ਾਹੀ ਲੈ ਦਈਏ ਤੇ ਆਹ ਜਿਹੜਾ ਲਾਗੇ ਖਲੋਤਾ ਨਾ ਇਹ ਕਹਿੰਦਾ ਮਹਾਰਾਜ ਨੇ ਅੱਗੇ ਆਪਣੇ ਪੁੱਤ ਮਰਵਾਏ ਆ ਤੈਨੂੰ ਵੀ ਮਰਵਾ ਦੇਣਗੇ। ਸਤਿਗੁਰ ਕਹੀ ਪੁੱਤ ਇਸ ਮਰ ਗਏ। ਕਲਗੀਧਰ ਪਾਤਸ਼ਾਹ ਕਹਿਣ ਲੱਗੇ ਪੁੱਤ ਤਾਂ ਇਹਦੇ ਮਰ ਗਏ ਆ ਜਿਹੜਾ ਕਹਿਣ ਵਾਲਾ ਹੈ। ਸਾਡੇ ਪੁੱਤ ਮਰੇ ਥੋੜਾ ਆ ਸਿੱਖ ਆ ਸਾਡੇ ਪੁੱਤਰ ਸਾਡੇ ਕੋ ਐਨ ਤਿਆਰ ਪਰ ਤਿਆਰ ਕਮਰ ਕਸੇ ਕੀਤੇ ਸ਼ਸਤਰ ਸਜਾਏ। ਗੁਰੂ ਸਾਹਿਬ ਜੀ ਕਹਿੰਦੇ ਸਾਡੇ ਪੁੱਤਰ ਤਾਂ ਸਾਡੇ ਕੋਲ ਖਲੋਤੇ ਆ ਇਹ ਜਿਹੜਾ ਕਹਿਣ ਵਾਲਾ ਹੈ ਕਹਿੰਦੇ ਮਰਵਾ ਤਾਂ ਇਹਨੇ ਆਪਣੇ ਲਏ ਆ ਮਰੇ ਤਾਂ ਇਹਦੇ ਹੈ ਸਾਡੇ ਪੁੱਤਰ ਸਾਡੇ ਸਿੱਖ ਤਾਂ ਸਾਡੇ ਕੋਲ ਹਨ। ਕਹਿੰਦੇ ਇੰਨੀ ਕਹਿਣ ਦੀ ਦੇਰ ਸੀ ਮਹਾਰਾਜ ਦਾ ਜਿਹੜਾ ਇਹ ਵਚਨ ਹੋਇਆ ਤੇ ਸਮਾਂ ਪਾ ਕੇ ਇਹ ਡੱਲੇ ਦਾ ਜਿਹੜਾ ਪੁੱਤਰ ਸੀ ਉਹ ਚੜ੍ਹਾਈ ਕਰ ਗਿਆ ਗੁਰਾਂ ਦੇ ਵਚਨ ਨਾਲ। ਕਲਗੀਧਰ ਸਾਹਿਬ ਜੀ ਨੇ ਉਦੋਂ ਫਿਰ ਦਮਦਮਾ ਸਾਹਿਬ ਤੋਂ ਡੇਰਾ ਦੱਖਣ ਵੱਲ ਨੂੰ ਕੂਚ ਕਰ ਦਿੱਤਾ। ਨੌ ਮਹੀਨੇ ਦੇ ਨੌ ਦਿਨ ਦਾ ਸਮਾਂ ਤਲਵੰਡੀ ਦੇ ਵਿੱਚ ਗੁਰੂ ਕਲਗੀਧਰ ਮਹਾਰਾਜ ਨੇ ਆਪਣਾ ਡੇਰਾ ਲਾਇਆ ਏ। ਤੇ ਸਤਿਗੁਰੂ ਸਾਹਿਬ ਜੀ ਨੇ ਇੱਥੋਂ ਦੱਖਣ ਵੱਲ ਨੂੰ ਮੁੱਖ ਕਰਕੇ ਚਾਲਾ ਪਾ ਦਿੱਤਾ। ਆ ਜਿਹੜੀਆਂ ਤੁਰਕਾਂ ਦੀਆਂ ਵੱਡੀਆਂ ਵੱਡੀਆਂ ਜਗਾਵਾਂ ਸੀ ਉਧਰ ਨੂੰ ਛੱਡ ਕੇ ਤੇ ਪਾਤਸ਼ਾਹ ਸਿੱਧਾ ਦੱਖਣ ਨੂੰ ਉਤਰੇ ਹਨ। ਕਹਿੰਦੇ ਇੱਕ ਦੋ ਮੰਜ਼ਲਾਂ ਗਏ ਤੇ ਡੱਲਾ ਮਹਾਰਾਜ ਸਾਹਿਬ ਦੇ ਨਾਲ ਤੁਰਤਾ ਪਿਆ ਪਰ ਰਾਹ ਦੇ ਵਿੱਚੋਂ ਬੇਮੁੱਖ ਹੋ ਗਿਆ ਭੱਜ ਕੇ ਆ ਗਿਆ। ਕਹਿੰਦੇ ਦੋ ਤਿੰਨ ਡੇਰੇ ਗਿਆ ਪੜਾ ਕੀਤੇ ਤੇ ਉੱਥੋਂ ਮੁੜ ਆਇਆ। ਰਾਤ ਦਾ ਸਮਾਂ ਸੀ ਝੰਡਾ ਸਾਹਿਬ ਗੁਰਦੁਆਰਾ ਕਹਿੰਦੇ ਮਹਾਰਾਜ ਨੇ ਖੰਡਾ ਫੜਾਇਆ ਵੀ ਪਹਿਰਾ ਦੇ ਤੇ ਅੱਧੀ ਕੁ ਰਾਤ ਹੋਈ ਖੰਡਾ ਮਹਾਰਾਜ ਦੇ ਪਲੰਘੇ ਦੇ ਨਾਲ ਲਾ ਕੇ ਦੇ ਭੱਜ ਗਿਆ। ਸਵੇਰ ਹੋਈ ਮਹਾਰਾਜ ਡੱਲੇ ਨੂੰ ਆਵਾਜ਼ਾਂ ਮਾਰਨ ਤੇ ਇੱਕ ਫਕੀਰ ਸੀ ਕਹਿਣ ਲੱਗਾ ਸੱਜੇ ਪਾਤਸ਼ਾਹ ਨਾ ਡੱਲਾ ਨਾ ਮੱਲਾ ਗੁਰੂ ਇੱਕ ਇਕੱਲਾ ਵੀ ਗੁਰੂ ਇਕੱਲਾ ਰਹਿ ਗਿਆ ਤੇ ਸਾਹਿਬ ਕਹਿਣ ਲੱਗੇ ਨਾ ਨਾ ਗੁਰੂ ਕਿਉਂ ਇਕੱਲਾ ਗੁਰੂ ਦੇ ਨਾਲ ਅੱਲਾ। ਕਹਿੰਦੇ ਗੁਰੂ ਇਕੱਲਾ ਨਹੀਂ ਗੁਰੂ ਦੇ ਨਾਲ ਆਪ ਪਰਮੇਸ਼ਰ ਹੈ
ਇਦਾਂ ਫਿਰ ਭੱਜ ਆਇਆ। ਔਰ ਜੰਗਲੀ ਕੇ ਸੰਗ ਤੁਰੇ, ਹੋਰ ਜਿਹੜੇ ਜੰਗਲ ਦੇਸ਼ ਦੇ ਸਿੱਖ ਮਹਾਰਾਜ ਦੇ ਨਾਲ ਤੁਰੇ ਸਨ, ਤੁਰਨਾ ਚਾਹੁੰਦੇ ਨਹੀਂ ਸੀ, ਪਰ ਜਿਹੜੇ ਬਹੁਤੇ ਗੁਰਾਂ ਦਾ ਹੁਕਮ ਮੰਨ ਕੇ ਫਿਰ ਤੁਰ ਹੀ ਪਏ, ਬੇਈਮਾਨ ਹੋਏ ਵਾਪੀ ਮੁੜੇ, ਤਾਂ ਉਹਨਾਂ ਦੇ ਵਿੱਚੋਂ ਵੀ ਬਹੁਤੇ ਬੇਅਮਾਨੇ ਹੋ ਕਰਕੇ ਬਹਾਨੇ ਜੇ ਬਣਾ ਕੇ ਉਹ ਵੀ ਮੁੜ ਆਏ, ਕੋਈ ਰਾਤ ਬਰਾਤੇ ਨਸ ਆਇਆ, ਕੋਈ ਆਪਣਾ ਬਹਾਨਾ ਲਾ ਕੇ ਵੀ ਮਹਾਰਾਜ ਮੈਂ ਫੇਰ ਆਵਾਂਗਾ। ਆ ਜਿਹੜਾ ਬਾਬੇ ਪ੍ਰਿਥੀ ਚੰਦ ਦੀ ਬੰਸ ਦੇ ਵਿੱਚੋਂ ਸੀ ਨਾ, ਕੋਠੇ ਨਗਰ ਦਾ ਜਿਹੜਾ ਕੌਲ ਸੋਢੀ, ਉਹਨੂੰ ਪਤਾ ਲੱਗਾ ਵੀ ਜਿਹੜਾ ਮੇਰਾ ਪੁੱਤਰ ਹੈ ਨਾ ਭੈ ਰਾਮ ਤੋਂ ਭੈ ਸਿੰਘ ਬਣਿਆ ਅਮਰ ਛੱਕ ਕੇ, ਵੀ ਮਹਾਰਾਜ ਉਹਨੂੰ ਵੀ ਨਾਲ ਹੀ ਲੈ ਚੱਲੇ ਨੇ ਦੱਖਣ ਵੱਲ। ਚੰਗਾ ਤਗੜਾ ਬੰਦਾ ਸੀ, ਇਹਨੇ ਆਪਣਾ ਦੀਵਾਨ ਆਪਣੇ ਕੁਝ ਬੰਦੇ ਮਗਰ ਦੌੜਾਏ, ਪਲੰਘ ਉਸ ਚੱਕ ਲਿਆਏ, ਭੈ ਸਿੰਘ ਜਿਹੜਾ ਸੀ ਸੁੱਤਾ ਸੀ ਰਾਤ ਨੂੰ, ਸਮੇਤ ਪਲੰਘੇ ਦੇ ਚੁੱਕ ਕੇ ਉਹਨੂੰ ਲੈ ਆਏ ਵੀ ਕਿਤੇ ਕਲਗੀਧਰ ਮਹਾਰਾਜ ਨਾਲ ਦੱਖਣ ਚ ਨਾ ਲੈ ਜਾਣ। ਜਦੋਂ ਸਾਹਿਬਾਂ ਨੇ ਆਖਿਆ ਵੀ ਲਿਆਓ ਬਈ ਸੋਢੀਆਂ ਨੂੰ ਲਿਆਓ, ਭੈ ਸਿੰਘ ਸਾਡੇ ਦਰਸ਼ਨ ਕਰਨੀ ਅੱਜ ਆਇਆ, ਕਿੱਥੇ ਗਿਆ ਏ? ਰੁਕਣ ਡੇਰਾ ਖਾਲੀ ਬਤਾਇਓ। ਜਿਹੜੇ ਸਿੰਘ ਗਏ ਤੇ ਆ ਕੇ ਕਹਿਣ ਲੱਗੇ ਮਹਾਰਾਜ ਉੱਥੇ ਦੇ ਡੇਰਾ ਖਾਲੀ ਪਿਆ, ਸਭ ਸੋਢੀ ਭੱਜ ਗਏ ਨੇ, ਇਸ ਤੌਰ ਕੋ ਲੋਕ ਨਠੇ ਆਏ। ਇਸ ਤਰ੍ਹਾਂ ਬਹੁਤੇ ਲੋਕ ਭੱਜ ਕੇ ਆਏ, ਕੋਈ ਰਾਤ ਬਰਾਤੇ ਆ ਗਿਆ ਤੇ ਕਈ ਬਹਾਨਾ ਬਣਾ ਕੇ ਆਏ ਹਨ। ਨਠ ਜੰਗਲੀ ਗੁਰੈ ਤਕਾਏ। ਇਹ ਤਾਂ ਕਹਿੰਦੇ ਵੀ ਜਿਹੜੇ ਗੁਰੂ ਸਾਹਿਬ ਜੀ ਨੇ ਵੇਖਿਆ ਵੀ ਜੰਗਲ ਦੇ ਮਾਲਵੇ ਦੇ ਬਹੁਤੇ ਜਿਹੜੇ ਸਿੱਖ ਸੀ, ਕੋਈ ਬਹਾਨਾ ਲਾ ਕੇ ਤੁਰਿਆ ਜਾਂਦਾ ਹੈ ਤੇ ਕੋਈ ਨੱਠ ਕੇ ਚਲਾ ਗਿਆ ਏ। ਮਾਲਵੇ ਦੇ ਵਿੱਚੋਂ ਕਹਿੰਦੇ ਚਾਰ ਗੁਰ ਸਿੱਖਾਂ ਦੇ ਖਾਨਦਾਨ ਦੇ ਜਿਹੜੇ ਬੱਚੇ ਸੀ ਸਿੱਖ ਸੀ, ਉਹ ਮਹਾਰਾਜ ਦੀ ਸ਼ਰਨ ਵਿੱਚ ਰਹੇ। ਮੋਹਨ ਭਗਤ ਬਹਿਲੋ ਰੂਪੇ ਵਾਰ। ਮੋਹਨ ਦੀ ਬੰਸ ਰਹੀ ਹੈ ਮਹਾਰਾਜ ਕਿਆਂ ਦੇ ਵਿੱਚੋਂ, ਭਾਈ ਭਗਤੂ ਦੀ ਬੰਸ, ਭਾਈ ਬਹਿਲੋ ਤੇ ਭਾਈ ਰੂਪੇ ਦੀ ਬੰਸ ਦੇ ਵਿੱਚੋਂ, ਭਾਈ ਪਰਮ ਸਿੰਘ ਧਰਮ ਸਿੰਘ ਇਹਨਾਂ ਦੇ ਨਿਤਨੇਮ ਬਣਾਇਆ ਸੀ ਵੀ ਜਿੱਥੇ ਮਹਾਰਾਜ ਜਾਂਦੇ ਨਾ ਜਦੋਂ ਦੱਖਣ ਨੂੰ, ਤੇ ਨਿਤ ਨਵਾਂ ਪਲੰਘਾ ਅੱਗੇ ਜਾ ਕੇ ਬਣਾਉਂਦੇ ਸੀ ਤੇ ਨਵੇਂ ਪਲੰਘੇ ਦੇ ਮਹਾਰਾਜ ਦਾ ਆਸਣ ਲਵਾਉਂਦੇ ਸੀ, ਤੇ ਜਦੋਂ ਸਤਿਗੁਰਾਂ ਤੁਰਨਾ ਇਹਨਾਂ ਪਹਿਲਾਂ ਤੁਰ ਪੈਣਾ ਤੇ ਜਾ ਕੇ ਉੱਥੇ ਤੇ ਨਵਾਂ ਪਲੰਘਾ ਮਹਾਰਾਜ ਦਾ ਬਣਾਉਣਾ, ਤੇ ਰਾਤ ਨੂੰ ਉੱਥੇ ਸਾਹਿਬ ਕਲਗੀਧਰ ਜੀ ਸੁੱਖ ਕਰਦੇ। ਇੱਕ ਦਿਨ ਗੁਰਾਂ ਨੇ ਇਹਨਾਂ ਦੇ ਪਰਚਾ ਪਾਤਾ, ਇਹ ਲੇਟ ਹੋ ਗਏ। ਸਾਹਿਬ ਕਹਿੰਦੇ ਵਿਹਨੇ ਆ ਵੀ ਹੁਣ ਤੇ ਰਾਤ ਹੋਣ ਵਾਲੇ ਵੀ ਕਿਵੇਂ ਪਲੰਘਾ ਬਣਾਉਂਦੇ ਨੇ। ਇਹਨਾਂ ਕੀ ਕੀਤਾ ਵੀ ਦੋ ਦੋ ਛਾਂਗੇ ਦਰਖਤਾਂ ਦੇ ਵੱਢ ਕੇ ਉਹਨਾਂ ਨੂੰ ਵੱਟ ਕੇ ਬੇੜ ਉਹਨਾਂ ਦੀਆਂ ਹੀਆਂ ਤੇ ਬਾਹੀਆਂ ਬਣਾ ਦੀਆਂ, ਉੱਤੇ ਨਾਲ ਹੋਰ ਰੱਸੇ ਜੇ ਬੰਨ੍ਹ ਕੇ ਵੱਟ ਕੇ ਤੇ ਉੱਤੇ ਘਾਹ ਫੂਸ ਪਾ ਕੇ ਚਾਦਰਾ ਵਿਛਾ ਕੇ ਕਹਿੰਦੇ ਮਹਾਰਾਜ ਪਲੰਘਾ ਤਿਆਰ ਹੈ। ਸਤਿਗੁਰੂ ਬੜੇ ਖੁਸ਼ ਹੋਏ, ਫਿਰ ਇਹਨਾਂ ਨੂੰ ਸ਼ਸਤਰ ਦਿੱਤੇ, ਘੋੜਾ ਬਖਸ਼ ਦਿੱਤਾ। ਅਗਲਾ ਦਿਨ ਹੋਇਆ ਤੇ ਕੀ ਵੇਖਿਆ ਵੀ ਇਹਨਾਂ ਨੇ ਸ਼ਸਤਰ ਘੋੜੇ ਸਿਰ ਦੇ ਉੱਤੇ ਚੁੱਕੇ ਹੋਏ ਆ ਤੇ ਘੋੜੇ ਨੂੰ ਲਗਾਮ ਤੋਂ ਫੜ ਕੇ ਕਾਜ ਤੋਂ ਫੜ ਕੇ ਤੁਰੇ ਆ ਰਹੇ ਆ ਰਾਜ। ਸਾਹਿਬ ਕਹਿੰਦੇ ਉਹ ਤੁਹਾਨੂੰ ਸ਼ਸਤਰ ਦਿੱਤੇ ਸੀ ਵੀ ਰਾਹ ਦੇ ਵਿੱਚ ਕਈ ਵਾਰ ਕੋਈ ਦੁਸ਼ਮਣ ਟੱਕਰ ਜਾਂਦਾ, ਘੋੜਾ ਦਿੱਤਾ ਸੀ ਵੀ ਇੱਥੇ ਚੜ੍ਹ ਕੇ ਛੇਤੀ ਆਓ ਤੇ ਤੁਸੀਂ ਪੈਦਲ ਆ ਰਹੇ ਹੋ। ਕਹਿਣ ਲੱਗੇ ਸੱਚੇ ਪਾਤਸ਼ਾਹ ਤੁਹਾਡੀਆਂ ਬਖਸ਼ਿਸ਼ਾਂ ਨੇ, ਅਸੀਂ ਇਹਨਾਂ ਨੂੰ ਕਿਵੇਂ ਵਰਤ ਸਕਦੇ ਹਾਂ, ਘੋੜਾ ਵੀ ਤੁਸੀਂ ਸਾਨੂੰ ਬਖਸ਼ਿਆ ਕਿਵੇਂ ਚੜ੍ਹ ਸਕਦੇ ਹਾਂ, ਸ਼ਸਤਰ ਜਿਹੜੇ ਬਖਸ਼ੇ ਅਸੀਂ ਕਿਵੇਂ ਪਹਿਣ ਸਕਦੇ ਹਾਂ। ਕਲਗੀਧਰ ਬੜੇ ਖੁਸ਼ ਹੋਏ, ਕਹਿੰਦੇ ਅੱਛਾ ਫਿਰ ਤੁਹਾਡੀ ਜ਼ਬਾਨ ਹੀ ਤਲਵਾਰ ਹੈ, ਤਲਵਾਰ ਨਾਲੋਂ ਵੀ ਤੇਜ਼ ਤੁਹਾਡੀ ਜ਼ਬਾਨ ਦਾ ਵਜਨ ਚੱਲਿਆ ਕਰੋ, ਮੁੱਖੋਂ ਨਿਕਲਣ ਦੀ ਦੇਰ ਹੈ, ਝੱਟ ਪੂਰਾ ਹੋਵੇਗਾ। ਅਤੇ ਖੁਸ਼ੀ ਦੇ ਕੇ ਇਹਨਾਂ ਨੂੰ ਮਹਾਰਾਜ ਨੇ ਪਿੱਛੇ ਮੋੜ ਦਿੱਤਾ। ਇਹਨਾਂ ਦੇ ਬਜ਼ੁਰਗਾਂ ਨੇ ਭਜਾਇਆ ਫਿਰ, ਕਹਿੰਦੇ ਕਰਾਂ, ਕਹਿੰਦੇ ਵੀ ਤੁਹਾਡੇ ਕੋਲ ਕੀ ਨਿਸ਼ਾਨੀ ਹੈ ਵੀ ਮਹਾਰਾਜ ਦੀ ਆਗਿਆ ਨਾ ਆਏ ਹੋ, ਡੱਲੇ ਵਾਂਗੂ ਭੱਜ ਕੇ ਆਏ ਹੋਵੋਗੇ। ਫਿਰ ਮੁੜ ਕੇ ਆਏ, ਕਹਿਣ ਲੱਗੇ ਪਾਤਸ਼ਾਹ ਬਾਪੂ ਘਰੇ ਨਹੀਂ ਵੜਨ ਦਿੰਦਾ, ਉਹ ਕਹਿੰਦਾ ਤੁਸੀਂ ਗੁਰੂ ਨਾਲੋਂ ਭੱਜ ਕੇ ਆਏ ਹੋ, ਕੋਈ ਨਿਸ਼ਾਨੀ ਵਿਖਾਓ ਵੀ ਗੁਰੂ ਦੀ ਆਗਿਆ ਹੋਈ ਹੈ। ਮਹਾਰਾਜ ਨੇ ਫਿਰ ਪੋਥੀ ਦਿੱਤੀ ਇੱਕ ਜਿੱਥੋਂ ਨਿਤਨੇਮ ਕਰਦੇ, ਅਤੇ ਫਿਰ ਇਹ ਵਾਪਸ ਆਏ ਸੀ। ਇਹਦਾ ਭਾਈ ਰਤਨ ਸਿੰਘ ਜੀ ਲਿਖਦੇ ਆ ਵੀ ਬਹੁਤੇ ਬੇਮੁੱਖ ਹੋ ਗਏ, ਮਹਾਰਾਜ ਨੇ ਮੋੜ ਤਾਂ ਸਾਰੇ ਦਿੱਤੇ ਪਛਾਣ ਜਿਹੜੇ ਮਾਲਵੇ 'ਚੋਂ ਗਏ ਸੀ ਗ੍ਰਿਸ਼ਤੀ ਸਿੰਘ, ਪਰ ਜਿਹੜੇ ਭੱਜ ਗਏ ਉਹ ਕੁਝ ਖੱਟ ਨਹੀਂ ਸਕੇ, ਅਤੇ ਜਿਹੜੇ ਮਹਾਰਾਜ ਦੇ ਨਾਲ ਗਏ ਉਹਨਾਂ ਨੂੰ ਬਖਸ਼ਿਸ਼ਾਂ ਕਰਕੇ ਮਹਾਰਾਜ ਜੀ ਨੇ ਪਿੱਛੇ ਮੋੜਿਆ। ਸਤਿਗੁਰ ਸੰਗ ਬਹੁਤ ਦੂਰ, ਬੜੀ ਦੂਰ ਤੀਕਰ ਇਹ ਚਾਰ ਜਿਹੜੇ ਖਾਨਦਾਨ ਨੇ ਇਹਨਾਂ ਦੇ ਸਿੱਖ ਮਹਾਰਾਜ ਦੇ ਨਾਲ ਗਏ। ਕਲਗੀਧਰ ਦੀ ਖੁਦ ਆਗਿਆ ਹੋਈ ਨਾ ਵੀ ਜਾਓ ਬਈ ਤੁਸੀਂ ਜਾ ਕੇ ਆਪਣੇ ਨਗਰ ਆਪਣੇ ਘਰ ਦੇ ਵਿੱਚ ਕਾਰਜ ਕਰੋ। ਮਹਾਰਾਜ ਦੀਆਂ ਖੁਸ਼ੀਆਂ ਲੈ ਕੇ ਫਿਰ ਇੱਦਾਂ ਵਾਪਸ ਆਏ ਸਨ ਮਹਾਰਾਜ। ਗੁਰੂ ਕਲਗੀਧਰ ਸਾਹਿਬ ਜੀ ਸਾਧ ਸੰਗਤ ਦਾਦੂ ਦੁਆਰਾ ਜਿੱਥੇ ਨਰਾਇਣਾ ਹੈ ਰਾਜਸਥਾਨ ਦੇ ਵਿੱਚ ਪਹੁੰਚ ਗਏ ਨੇ। ਇੱਥੋਂ ਫਿਰ ਬਾਬੇ ਬੰਦੇ ਸਿੰਘ ਜੀ ਦੀ ਸਾਖੀ
हजूर साहब पहुँचना, फिर उतों जाके उन्हूं थापड़ा देना, पंजाब नूं तोरना, दल पंथ अपने हथी बाबा मनोज सिंह जी दे जथेदारी दे विच निशान धौंसिया के सहित तोरना। ये कथा पाउण वाले दिन सरवण करांगे। महाराज का जिन्ना क संखेप इतिहास सी लगभग भाई साहब जी ने कह दिता है, हुण सतगुरु जी दे सचखंड जाण दे ते गुरु ग्रंथ साहिब दी गुरियाई दी साखी जिहड़ी है संखेप रूप दे विच ओह इतिहास दीआं साखियां आउणगीआं। ਉਹ ਤੋਂ ਬਾਅਦ ਸਤਿਗੁਰੂ ਦੇ ਸੱਚਖੰਡ ਜਾਣ ਤੋਂ ਮਗਰੋਂ ਜਿਹੜੀਆਂ ਸਿੰਘਾਂ ਨੇ ਘਾਲਣਾ ਘਾਲੀਆਂ ਉਹ ਸਾਰੇ ਪ੍ਰਸੰਗ ਆਰੰਭ ਹੋ ਰਹੇ ਹਨ। ਮਹਾਰਾਜ ਸਾਹਿਬ ਜੀ ਆਪ ਕਿਰਪਾ ਕਰਕੇ ਆਪਣੇ ਖਾਲਸੇ ਦੀਆਂ ਵਾਹੀਆਂ ਤੇਗਾਂ, ਖਾਲਸੇ ਦੀਆਂ ਕੀਤੀਆਂ ਕੁਰਬਾਨੀਆਂ ਦਾ ਇਤਿਹਾਸ ਕਹਿ ਕਹਾ ਲੈਣ, ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਬਖਸ਼ ਦੇਣੀਆਂ। ਗੁਰੂ ਸਾਹਿਬ ਦੇ ਸੰਗਤ ਬਖਸ਼ਣ ਹਾਰ ਹੈ ਮੌਜੂਦ ਗੁਰ ਸੰਗ ਕਰ ਚਾਰ ਮੋਹਣ ਭਗਤ ਬਹਿਲੋ ਰੂਪੇ ਵਾਰ ਗਏ ਸਤਿਗੁਰੂ ਸੰਗ ਬਹੁ ਦੂਰ ਸੋ ਹਟੇ ਖੁਸ਼ੀ ਲੈ ਮੁਖੋਂ ਹਜ਼ੂਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।